छड़ दो कि इन्हें जाके सिनेमे च की बिजनेस किया की कमाया की नहीं, बट ये फिल्म जो पंजाबी सिनेमे च याद की जाऊगी हुण तां ये फिल्म का नाम सब तो उपर आऊगा। जिन्होंने ना वेख के माड़ा बोलिया ना, असं उन्होंने बेनती करते हैं प्लीज़ वारी एक बार वेख लियो माड़ा, तुम एक बार होर बोलियो पर एक बार वेखियो जरूर, यह बेनती है जिन्होंने नहीं वेखी हले, तुम वेखो दोबारा फिर सानू गाला कड़ो कोई चक्कर नहीं, पर एक बार वेखो जरूर तुम जिन्होंने हाली वेखी नहीं, जिन्होंने बिना वेखे सरूपे पाए सन। हाँ तुम डिबेट करनी है, हैल्दी डिबेट करो, लॉजिकली डिबेट करो, असं यह नहीं कहते ना करो, जो कम असं माड़ा करते सानू कहो। सानू बहुत सारे बंदे मैनू कई कई गल्लां ते कहिंदे ने, मेरे को मैसेज पए ने बड़े प्यार नाल सत्कार नाल कहिंदे आ, तां उहनां दी गल मन्नी दी वी है सुणी दी वी है। जदों कोई भी मतलब तुसी मल्टी स्टार फिल्म होगी या दो एक्टर्स नूं या दो सिंगर्स तुसी इकट्ठे देख दो ना, मल्लो मल्ली चंगे बंदे दे मन ते स्माइल, मूंह ते स्माइल आउंदी आउंदी है यार, वधिया लगदे हुण मैनू आप नूं बैठे दोवे भरा वधिया लगदे सी। ब्रदर करके ही एम ए हुण तक, मेरे ते इक टाइम माड़ा सीगा तदों ब्रदर नहीं उदों भरा भरा टुटदे आ, बट उहनां ने मेरी बहुत हैल्प कीती उस टाइम दे विच वी, उस नाल ही खड़े रहे, सो अज भी हौसला अफजाई है, बहुत वधिया रिलेशन है। हुण मैं तां बाहर अंदर तुरिया रहिंदा, घर बाहर का जो कम कर रहा सारा उहनां दे सिर ते, मैनूं कोई चिंता नहीं है। फिल्म मोड रिलीज़ हुई सी सिनेमा घरों के और उसनों लोगों ने पसंद किया, हूँ फाइनली जी फिल्म है ओटीटी से रिलीज़ हो जा रही है जी फाइव से, तो उस फिल्म के स्टारकास्ट मेरे मौजूद है एमी विर्क एंड देव करोड़ गलबात करते हैं, बहुत बहुत स्वागत है थोड़ा। जी हाँ जी, सत श्री अकाल, सत श्री अकाल जी सारे। सो हूँ जी फाइव से फिल्म जी ओटीटी से रिलीज़ हो रही है, किन्नी एक्साइटमेंट है कि उत्थे हूँ कई बंदे नहीं जा पाते थिएटर्स के, बट इतने अवेलेबल है तो हर कोई देखेगा जी। बस उही है भी जो तुम कोई भी काम करते हो, फिल्म हिट होवे फ्लॉप होवे मेहनत लगती है, राइट, तो हर आर्टिस्ट नू हर प्रोड्यूसर नू हर डायरेक्टर नू हर डीओपी नू इदां हुंदा वी यार उहदा काम लोकां तक पहुंचे, बेशक वो जिवें मर्जी पहुंचे, एक प्रोड्यूसर नू छड्ड के हर बंदे नू इदां हुंदा यार मेरा काम पहुंचे सारिआं तक, तो प्रोड्यूसर नू इदां हुंदा वी यार मेरी रिकवरी होवे, उहनां दा हक बनदा, तो अज्ज आपां जिथे बैठे हाँ तो एक रिकवरी लई भी इंटरव्यूज़ ने, कोई सैटेलाइट डिजिटल राइट्स हुंदे ने वो भी रिकवरी करदे ने, फिल्म दा मेजर पार्ट ने, तो वन ऑफ द हाईएस्ट नहीं है अपनी हाईएस्ट जिहड़े अज तक दी पूरी पंजाबी इंडस्ट्री दे ਹਾਈਐਸਟ ਜਿਹੜੇ ਰਾਈਟਸ ਨੇ ਮਹਿੰਗੇ ਜਿਹੜੇ ਆਪਣੀ ਮੌੜ ਫਿਲਮ ਦੇ ਗਏ ਆ ਲੱਗੇ। ਹਾਂਜੀ, ਤੇ ਜਿਹੜੇ ਤੁਸੀਂ ਘਾਟੇ ਘੂਟੇ ਚਾਹੇ ਨੇ ਅਸੀਂ ਕਰ ਲਏ ਪੂਰੇ, ਗੱਲ ਇਹ ਹੈ ਪੈਸੇ ਅਸੀਂ ਪੂਰੇ ਕਰ ਲਏ ਆ, ਜਮੀ ਪ੍ਰਮਾਣ ਤਾਂ ਦੱਸਣ ਡਿਆ। ਕਈ ਪੰਜਾਬੀ ਫਿਲਮਾਂ ਇਹੋ ਜਿਹੀ ਵੀ ਹੁੰਦੀਆਂ ਨੇ ਘਾਟਾ ਖਾ ਕੇ ਵੀ ਕਹਿੰਦੇ ਨੇ ਅਸੀਂ ਬਹੁਤ ਕਮਾ ਲਏ, ਹੋਰ जो दिल करेगा भावे 10 साल बाद 20 साल बाद है ना, तुसी अपनी ओ चीज अपना ओ काम वेख सकते हो। देखो एक इस फिल्म बारे गल कहनी चाहूंगा थोनू मैं, के वो फिल्म है सिनेमा तुसी छड़ दो के इन्हें जाके सिनेमे च की बिजनेस किया की कमाया की नहीं, बट ये फिल्म जो पंजाबी सिनेमे च याद की जाऊगी हुण तां ये फिल्म का नाम सब तो उपर आऊगा, राइट। ये चीज़ मैं तुहानू कह सकदा कि स्पैशल जदों तुसी कितें डिनर टेबल ते बैठोगे या किसी के गैसट बन के जाओगे ये फिल्म रिकमेंड होया करूगी, जिक्र होया करूगी, फिल्म देखने का मौड़ देखो, साढ़े बच्चे कहेंगे डैडी आ घैंट सारा लाता, मतलब ये फिल्मों का हिस्सा बनना, हिस्टोरिकल फिल्मों का मास्टरपीस का हिस्सा बनना एक एक्टर के तौर पर बहुत वड्डी ते माण वाली गल है। और एक ट्रिविया दे विच मैं लगता है कि शामिल हो जाती है ना पंजाबी इंडस्ट्री की जो गल होगी कि सिर्फ इतने ही नहीं पंजाब दे विच, मतलब कि भी गल होगी और पंजाबी सिनेमे की जो गल होएगी इस प्रोजेक्ट की जरूर गल होएगी क्योंकि इतने मेहनत लगी है, बिल्कुल असीं वेखी है मेहनत है ना, जिन्होंने लोगों वेखी है वो वाकई कहते कि मेहनत लगी, बिल्कुल असीं ऐ नहीं कहते कि होर सिनेमा नहीं बनया, पंजाबी च होर भी बहुत वधिया सिनेमा बनया, बट अज की तरीक च किसी ने हिम्मत की हौसला किया इहो जिहे सब्जेक्ट नूं हत्थ पाउण दा वड्डे बजट की फिल्म बनाउण दा और अज की जनरेशन दे विच ओह किदां दा सिनेमा देखदी और यह फिल्म लियाउण दा और जिन्ने के भी सुनेहे मैसेज मिले ਤਾਂ ਜਿਹੜੇ ਜਿਹੜੇ ਲੋਕ ਪੋਜ਼ਿਟਿਵ ਨੇ ਉਹਨਾਂ ਨੇ ਬਹੁਤ ਬਹੁਤ ਅੱਛਾ ਲਿਖਿਆ ਤੇ ਬਹੁਤ ਵਧੀਆ ਬੋਲਿਆ। ਆਪਾਂ ਇੰਟਰਵਿਊ ਪੋਜ਼ਿਟਿਵ ਲੋਕਾਂ ਲਈ ਕਰ ਰਹੇ ਹਾਂ, ਜੇ ਆਪਾਂ ਨੂੰ ਅੱਜ ਆਪਣੀ ਫਿਲਮ ਚੰਗੀ ਹੈ ਆਪਾਂ ਨੂੰ ਪਤਾ ਹੈ ਤੇ ਉਹ ਚੀਜ਼ ਸਾਨੂੰ ਹਿੰਮਤ ਦੇ ਰਹੀ ਹੈ ਗੱਲਾਂ ਕਰਨ ਲਈ ਦੁਬਾਰਾ ਇਸ ਫਿਲਮ ਲਈ, ਜਿਹੜੇ ਮਾੜਾ ਚੰਗਾ ਬੋਲਦੇ ਉਹਨਾਂ ਨੂੰ ਤਾਂ ਚਲੋ ਕੋਈ ਚੱਕਰ ਨਹੀਂ, ਫਿਲਮ ਵੇਖ ਕੇ ਵੀ ਕਈਆਂ ਨੇ ਨਹੀਂ ਵੀ ਵੇਖੀ, ਜਿਨ੍ਹਾਂ ਨੇ ਨਾ ਵੇਖ ਕੇ ਮਾੜਾ ਬੋਲਿਆ ਨਾ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਪਲੀਜ਼ ਵਾਰੀ ਇੱਕ ਵਾਰੀ ਵੇਖ ਲਿਓ ਮਾੜਾ, ਤੁਹਾਨੂੰ ਇੱਕ ਵਾਰੀ ਹੋਰ ਬੋਲਿਓ ਪਰ ਇੱਕ ਵਾਰੀ ਵੇਖਿਓ ਜ਼ਰੂਰ, ਇਹ ਬੇਨਤੀ ਹੈ ਜਿਨ੍ਹਾਂ ਨੇ ਨਹੀਂ ਵੇਖੀ ਹਲੇ, ਤੁਸੀਂ ਵੇਖੋ ਦੁਬਾਰਾ ਫਿਰ ਸਾਨੂੰ ਗਾਲਾਂ ਕੱਢੋ ਕੋਈ ਚੱਕਰ ਨਹੀਂ, ਪਰ ਇੱਕ ਵਾਰੀ ਵੇਖੋ ਜ਼ਰੂਰ, ਤੁਸੀਂ ਜਿਨ੍ਹਾਂ ਨੇ ਹਾਲੀ ਵੇਖੀ ਨਹੀਂ, ਜਿਨ੍ਹਾਂ ਨੇ ਬਿਨਾਂ ਵੇਖੇ ਸਰੂਪੇ ਪਾਏ ਸਾਨੂੰ ਉਹ ਇੱਕ ਵਾਰੀ ਵੇਖ ਲੈਣ ਪਹਿਲਾਂ, ਫਿਰ ਉਸ ਤੋਂ ਬਾਅਦ ਤੁਹਾਡਾ ਸਾਰੇ ਡਿਸੀਜਨ ਸਿਰ ਮੱਥੇ, ਕੋਈ ਮਸਲੇ ਵਾਲੀ ਗੱਲ, ਇੱਕ ਵਾਰੀ ਵੇਖਿਓ ਜ਼ਰੂਰ। ਅਸਰ ਪਿਆ ਉਸ ਚੀਜ਼ ਦਾ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਜਦੋਂ ਜਿਨ੍ਹਾਂ ਨੇ ਵੇਖੀ ਹੈ ਤਾਰੀਫ ਕੀਤੀ ਹੈ, ਮੈਨੂੰ ਲੱਗਦਾ ਹੈ ਕਿ
ਮਿਹਨਤ ਇੱਕ ਹੁੰਦੀ ਨਾ ਜਿਹੜੀ ਲੱਗੀ, ਘੱਟੋ ਘੱਟ ਉਹਦੀ ਐਪਰੀਸੀਏਸ਼ਨ ਤਾਂ ਬਣਦੀ ਹੁੰਦੀ ਹੈ, ਉਹ ਤਾਂ ਤੁਸੀਂ ਤੁਹਾਨੂੰ ਕਿਵੇਂ ਦੇ ਲੱਗੀ ਨਹੀਂ ਉਹ ਬਾਅਦ ਦੀ ਗੱਲ ਹੈ। ਇੱਕ ਚੀਜ਼ ਹੈ, ਐਮੀ ਬਾਈ ਨੇ ਪਹਿਲਾਂ ਵੀ ਬੋਲਿਆ, ਮੈਂ ਉਸ ਗੱਲ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ, ਔਰ ਜਿੰਨੇ ਵੀ ਇੰਟਲੈਕਚੁਅਲ ਬੰਦੇ ਨੇ ਜਿਹੜੇ ਸਮਝਦਾਰ ਨੇ ਉਹ ਸਹਿਮਤ ਹੋਣਗੇ। ਕੋਈ ਵੀ ਬੰਦਾ ਕੰਮ ਗਾਲਾਂ ਖਾਣ ਲਈ ਨਹੀਂ ਕਰਦਾ, ਆਪਣੇ ਵੱਲੋਂ 100% ਐਫਰਟ ਕਰਦਾ, ਹੈ ਨਾ, ਔਰ ਚੰਗਾ ਕੰਮ ਕੀਤਾ, ਵਧੀਆ ਕੰਮ ਕੀਤਾ। ਔਰ ਕਿਸੇ ਨੂੰ ਕੋਈ ਰਾਈਟ ਨਹੀਂ ਬਣਦਾ ਕਿ ਜਾ ਕੇ ਤੁਸੀਂ ਕੋਈ ਫੇਕ ਆਈਡੀਆ ਜਾਂ ਕਿਵੇਂ ਆ, ਜਿਵੇਂ ਜਾ ਕੇ ਤੁਸੀਂ ਗਾਲਾਂ ਕੱਢਣੀਆਂ ਸਿੱਧੀਆਂ ਸ਼ੁਰੂ ਕਰ ਦਿਓ, ਇਹ ਨਹੀਂ ਬਣਦਾ। ਤੁਸੀਂ ਕ੍ਰਿਟੀਸਿਜ਼ਮ ਕਰਨ ਦਾ ਹਰ ਇੱਕ ਬੰਦੇ ਦਾ ਹੱਕ ਹੈ, ਰਾਏ ਰੱਖਣੀ ਹਰ ਇੱਕ ਬੰਦੇ ਦਾ ਹੱਕ ਹੈ, ਬਟ ਇੱਕ ਪੋਜ਼ਿਟਿਵ ਵੇ ਚ ਰੱਖੋ। ਤੁਸੀਂ ਫਿਲਮ ਦੀਆਂ ਕਮੀਆਂ ਦੀ ਗੱਲ ਕਰੋ, ਹੈ ਨਾ, ਵੀ ਆਹ ਕਮੀ ਸੀ ਫਿਲਮ ਦੇ ਵਿੱਚ, ਆਹ ਸੀ, ਬਟ ਕਿਸੇ ਨੂੰ ਇੱਕ ਆਪਾਂ ਕਹਿੰਦੇ ਕਿ ਬੈਡ ਲੈਂਗੁਏਜ ਦੇ ਵਿੱਚ ਗੱਲ ਕਰਨੀ, ਉਹ ਗੱਲ ਸ਼ੋਭਾ ਨਹੀਂ ਦਿੰਦੀ, ਉਹ ਸਾਡੇ ਪੰਜਾਬੀਆਂ ਦੇ ਕਿਰਦਾਰ ਨਹੀਂ ਹੈਗੇ ਉਦਾਂ ਦੇ। ਸੋ ਅੱਜ ਸਾਡੇ ਅਸੀਂ ਪੰਜਾਬੀ ਕਿਹੜੇ ਕਿਰਦਾਰਾਂ ਕਰਕੇ ਜਾਣਨ ਲੱਗ ਗਏ, ਔਰ ਕਿਹੜੇ ਕਰਕੇ ਜਾਣਦੇ ਸੀ ਲੋਕ, ਜਾਣੇ ਜਾਂਦੇ ਸੀ, ਅੱਜ ਟੋਟਲੀ ਉਲਟ ਹੋ ਗਿਆ। ਇਹ ਕਿਰਦਾਰਾਂ ਦੀ ਫਿਲਮਾਂ ਤੁਸੀਂ ਇਹਨਾਂ ਕਿਰਦਾਰਾਂ ਤੋਂ ਸਿੱਖੋ ਅਣਖਾਂ ਕੀ ਹੁੰਦੀਆਂ ਨੇ, ਯੋਧੇ ਕੌਣ ਹੁੰਦੇ ਸੀ, ਪੱਗਾਂ ਵਟਾਈਆਂ ਦੀ ਲਾਜ ਰੱਖਦੇ ਹੁੰਦੇ ਸੀਗੇ, ਹੈ ਨਾ, ਤਾਂ ਅੱਜ ਦੀ ਤੁਹਾਡੀ ਸ਼ਬਦਾਵਲੀ ਕਿਵੇਂ ਦੀ ਹੋਗੀ? ਸਭ ਤੋਂ ਬਦਲੀ ਗਏ ਅੱਜ ਜੇ ਅਸੀਂ, ਉਦੋਂ ਲੱਗਦਾ ਲੱਗਦਾ ਸੋਹਣਾ ਸਰਦਾਰ ਪੱਗ ਬੰਨੀ ਵਾਲੇ, ਇੱਕ ਦੋ ਮੈਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਮੁੰਡਿਆਂ ਨੇ ਪੱਗਾਂ ਵਾਲੇ, ਸੋਹਣੇ ਸਰਦਾਰ ਉਹ ਮਾੜੀ, ਮੈਂ ਲਿਹਾਜ ਵੀ ਸਿਰਫ ਪੱਗ ਦੀ ਕੀਤੀ, ਨਹੀਂ ਤਾਂ ਮੈਂ ਘਰੋਂ ਲੈ ਆਉਣਾ ਸੀ ਉਹ ਸੌਂ ਲੱਗੇ, ਮੈਨੂੰ ਇੰਨਾ ਖਿਚਿਆ ਇੱਥੇ ਹੈ ਵੀ ਮੈਂ ਵਿਹਲਾ, ਹਫ਼ਤਾ ਦਸ ਦਿਨ ਕੰਮ ਵੀ ਕੋਈ ਨਹੀਂ ਸੀ, ਮਤਲਬ ਸ਼ਰਮ ਆਪਦੇ ਆਪ ਨੂੰ ਗਿਲਟੀ 'ਚ ਫੀਲ ਹੋ ਜਾਂਦਾ ਯਾਰ, ਵੀ ਛੱਡ ਪਰਾਂ ਉਹ ਤਾਂ ਹੈ ਹੀ ਇਹੋ ਜਿਹਾ, ਤੂੰ ਕੀ ਕਲਾਕਾਰ ਦਾ ਨਾ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਹਾਡੀ ਗੱਲ ਵਿਚਾਲੇ ਆ, ਕਲਾਕਾਰ ਦੀ ਚੁੱਪ ਦਾ ਫਾਇਦਾ ਉਠਾਉਂਦੇ ਆ ਲੋਕ, ਉਹਨਾਂ ਨੂੰ ਪਤਾ ਕਿ ਇਹ ਕਲਾਕਾਰ ਹੈ, ਬੋਲੂਗਾ ਨਹੀਂ, ਔਰ ਕਲਾਕਾਰ ਸੌਫਟ ਟਾਰਗੇਟ ਹੁੰਦਾ, ਔਰ ਉਹ ਸਿਰਫ ਆਪਣੀ ਇੱਜ਼ਤ ਕਰਕੇ ਨਹੀਂ ਬੋਲਦਾ, ਉਹ ਕਹਿੰਦਾ ਵੀ ਯਾਰ ਚੱਲ ਮੇਰੇ, ਮੈਨੂੰ ਬਹੁਤ ਸਾਰੇ ਲੋਕ ਪਿਆਰ ਕਰਨ ਵਾਲੇ ਨੇ, ਗਾਲ ਕੋਈ ਬਰਦਾਸ਼ਤ ਨਹੀਂ ਕਰਦਾ, ਔਰ ਕਲਾਕਾਰ ਦੀ ਅਪਰੋਚ ਸਭ ਤੋਂ ਵੱਡੀ ਹੁੰਦੀ ਹੈ, ਕਾਨੂੰਨ ਦੇ ਵਿੱਚ ਵੀ ਵੱਡੇ ਵੱਡੇ ਉਹਦੇ ਰਿਲੇਸ਼ਨ ਹੁੰਦੇ ਨੇ, ਉਹ ਜੋ ਚਾਹੇ ਜੇ ਕਿਸੇ ਨੂੰ ਕੱਢਣਾ ਹੋਵੇ ਕਢਵਾ ਵੀ ਸਕਦਾ, ਗਾਲ ਕੱਢਣਾ ਇੱਕ ਓਫੈਂਸ ਹੈ, ਜੇ ਅਗਲਾ ਮੈਂ ਕਹਾਂ ਕਿ ਮੇਰਾ ਪੇਜ ਹੈ, ਮੇਰੇ ਪੇਜ ਤੇ ਆ ਕੇ ਤੁਸੀਂ ਗਾਲ ਕੱਢੋ, ਪੂਰਾ ਐਕਟ ਹੈ, ਪ੍ਰੋਪਰ ਐਕਟ ਹੈ, ਤੁਸੀਂ ਮੇਰੇ ਪੇਜ ਤੇ ਆ ਕੇ, ਮੇਰਾ ਘਰ ਹੈ ਉਹ ਮੇਰਾ ਪੇਜ, ਉਹ ਤੇ ਆ ਕੇ ਕੋਈ ਬੰਦਾ ਮੈਨੂੰ ਗਾਲ ਕੱਢ ਜੇ, ਤਾਂ ਹੁਣ ਮੈਨੂੰ ਲੱਗਦਾ ਕਿ ਸਾਨੂੰ ਇੱਕ ਯੂਨਿਟੀ ਬਣਾਉਣੀ ਚਾਹੀਦੀ ਹੈ ਸਾਰੇ ਕਲਾਕਾਰਾਂ ਨੂੰ ਮਿਲ ਕੇ, ਜੇ ਕੋਈ ਗਾਲ ਕੱਢਦਾ ਤਾਂ ਬਾਕੀ ਉਸ ਬੰਦੇ ਦੇ ਉੱਤੇ, ਕੋਈ ਕਿਸੇ ਨੂੰ ਵੀ, ਈਵਨ ਕਿ ਸਾਨੂੰ ਕਲਾਕਾਰਾਂ ਨੂੰ ਕਿਉਂ, ਕੋਈ ਵੀ ਬੰਦਾ ਕੋਈ ਗੱਲ ਬੋਲਦਾ, ਕਿਸੇ ਨੂੰ ਵੀ ਗਾਲ ਕਿਉਂ ਕੱਢੋ ਤੁਸੀਂ ਜਾ ਕੇ, ਹਾਂ ਬਿਲਕੁਲ, ਹਾਂ ਤੁਸੀਂ ਡਿਬੇਟ ਕਰਨੀ ਹੈ, ਹੈਲਦੀ ਡਿਬੇਟ ਕਰੋ, ਲੌਜੀਕਲੀ ਡਿਬੇਟ ਕਰੋ, ਅਸੀਂ ਇਹ ਨਹੀਂ ਕਹਿੰਦੇ ਨਾ ਕਰੋ, ਜੋ ਕੰਮ ਅਸੀਂ ਮਾੜਾ ਕਰਦੇ ਹਾਂ ਸਾਨੂੰ ਕਹੋ, ਸਾਨੂੰ ਬਹੁਤ ਸਾਰੇ ਬੰਦੇ ਮੈਨੂੰ ਕਈ ਕਈ ਗੱਲਾਂ 'ਤੇ ਕਹਿੰਦੇ ਨੇ, ਮੇਰੇ ਕੋਲ ਮੈਸੇਜ ਪਏ ਨੇ, ਬੜੇ ਪਿਆਰ ਨਾਲ ਸਤਿਕਾਰ ਨਾਲ ਕਹਿੰਦੇ ਆ, ਤਾਂ ਉਹਨਾਂ ਦੀ ਗੱਲ ਮੰਨੀ ਦੀ ਵੀ ਹੈ, ਸੁਣੀ ਦੀ ਵੀ ਹੈ। ਮੈਂ 100% ਨਹੀਂ ਕਹਿ ਸਕਦਾ, ਪਰ ਮੈਂ 90% ਟਰਾਈ ਕੀਤਾ ਗਾਲਾਂ ਵਾਲਿਆਂ ਨੂੰ ਵੀ ਕਨਵਿੰਸ ਕਰਨ ਨੂੰ। ਤੁਸੀਂ ਟਰਾਈ ਕੀਤੀ ਵੀ ਜਿੰਨੇ ਮੈਨੂੰ ਮਾਂ ਭੈਣ ਦੀ ਗੱਲ ਕੱਢੀ ਕਿ ਮੈਂ ਉਹਨੂੰ ਵੀ ਅੱਗੋਂ ਕਿਹਾ ਵੀ ਵੀਰੇ ਏਦਾਂ ਨਾ ਮੇਰੇ ਨਾਲ ਬੋਲ, ਮੇਰੀ ਬੇਨਤੀ ਆ ਵੀ ਤੂੰ ਪਰਿਵਾਰ, ਤੂੰ ਤੈਨੂੰ ਨਹੀਂ ਕੰਮ ਚੰਗਾ ਲੱਗਾ ਉਹ ਲੈਦਾ ਚੀਜ਼ ਆ, ਹਨਾ, ਮੈਂ ਗਾਹ ਨੂੰ ਮਿਹਨਤ ਕਰ ਲੂੰ ਉਸ ਹਿਸਾਬ ਨਾਲ, ਤੇ ਉਹ 90% ਬੰਦੇ ਚੇਂਜ ਵੀ ਹੋਏ, ਮਤਲਬ ਉਹਨਾਂ ਨੇ ਉਹਨਾਂ ਨੂੰ ਇਹ ਚੀਜ਼ ਜਿਹੜੀ ਮੈਂ ਉਹਨਾਂ ਨੂੰ ਵਧੀਆ ਤਰੀਕੇ ਨਾਲ ਰਿਪਲਾਈ ਕੀਤਾ, ਤੇ ਅੱਗੋਂ ਬੰਦਾ ਕਹੀ ਯਾਰ ਵੈਸੇ ਵੀ ਸ਼ਰਮ ਮੰਨ ਜਾਂਦਾ ਯਾਰ, ਮੈਂ ਇਹਨੂੰ ਭੈਣ ਦੀ ਗੱਲ ਕੱਢੀ, ਦੇਖ ਲਓ ਬਾਈ ਨੇ ਮੈਨੂੰ ਵੀਰਾ ਕਹਿ ਕੇ ਗੱਲ ਕੀਤੀ, ਤੇ ਉਹ ਆਪਣੇ ਪੰਜਾਬੀ ਹੈਗੇ ਵੀ ਸੌਫਟ ਜਿਹਾ, ਉਹ ਬਾਈ ਇੱਕ ਵਾਰੀ ਗੁੱਸੇ 'ਚ ਆਈ ਜੀ ਬੋਲ ਦਿੰਦਾ, ਪਰ ਜਿਹੜੇ 10% ਦੂਜੋਂ ਰਹੇ ਆ, ਤੇ ਉਹ ਮੈਂ ਲੱਗਿਆ ਮੈਂ ਆਪਦੇ ਕੰਮ ਤੇ, ਜਿੰਨਾ ਕਿ ਮੇਰੀ ਜ਼ੋਰ ਲੱਗੂ ਮੈਨੂੰ ਮਾਂ ਭੈਣ ਦੀ ਗੱਲ ਕੱਢੂ, ਮੈਂ ਤਾਂ ਜਿੱਤੇ ਹੀ ਮੇਰਾ ਹੱਥ ਪੈਂਦਾ ਫਿਰ ਮੈਂ ਤਾਂ ਪਾਊਂਗਾ ਨਾ। ਨਹੀਂ ਐਵੇਂ ਮੈਨੂੰ ਖਾਸ ਕਰ ਸੋਸ਼ਲ ਮੀਡੀਆ ਇੱਕ ਇੱਦਾਂ ਦਾ ਪਲੇਟਫਾਰਮ ਵਧੀਆ ਹੈ ਕਿ ਤੁਸੀਂ ਕਨੈਕਟ ਹੁੰਦੇ ਹੋ ਇੱਕ ਦੂਸਰੇ ਦੇ ਨਾਲ, ਹੈ ਨਾ, ਤੁਹਾਡੀ ਚੀਜ਼ਾਂ ਜਿਹੜੀ ਪਹੁੰਚਦੀਆਂ, ਪਰ ਮੈਂ ਆਪ ਵੀ ਬੜੇ ਲੋਕ ਇੱਦਾਂ ਦੇ ਦੇਖੇ ਆ, ਕਿਸੇ ਨੂੰ ਰਿਪਲਾਈ ਨਾ ਕਰੋ ਨਾ, ਉੱਥੇ ਵੀ ਤੁਹਾਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਦੇ ਨੇ, ਗਾਲਾਂ ਕੱਢਦੇ। ਸੋ ਇਹ ਬੜੀ ਅਜੀਬ ਚੀਜ਼ ਲੱਗਦੀ, ਭਾਈ ਮੈਂ ਤਾਂ ਤੈਨੂੰ ਜਾਣਦਾ ਵੀ ਨਹੀਂ ਆ, ਜਾਣਦੀ ਵੀ ਨਹੀਂ, ਤੂੰ ਕਿਉਂ ਗਾਲਾਂ ਕੱਢ ਰਿਹਾ? ਸਭ ਤੋਂ ਇੰਪੋਰਟੈਂਟ ਗੱਲ ਕੀ ਹੁੰਦੀ ਆ, ਜਦੋਂ ਤੁਸੀਂ ਕਮੈਂਟ ਕਰਦੇ ਹੋ, ਕਮੈਂਟ ਪਬਲਿਕਲੀ ਹੁੰਦਾ, ਤੇ ਕਮੈਂਟ ਦੇ ਵਿੱਚ ਜਦੋਂ ਤੁਸੀਂ ਕਿਸੇ ਦੀ ਕਮੀ ਕੱਢੀ ਹੁੰਦੀ ਆ ਨਾ, ਉਹਦੇ 'ਤੇ ਲਾਈਕ ਵੱਧ ਆਉਂਦੇ ਹੁੰਦੇ ਆ, ਤੇ ਉਹਨਾਂ ਨੇ ਜੇ ਕਿਸੇ ਇੱਕ ਫੋਰ ਐਗਜ਼ਾਮਪਲ ਸਾਡੇ ਜੇ ਵੀਰੇ ਦੀ ਮੇਰੀ ਫੋਟੋ 'ਤੇ 1,00,000 ਲਾਈਕ ਆਇਆ ਜਾਂ ਵੀਰੇ ਦੀ ਫੋਟੋ 'ਤੇ 1,00,000 ਲਾਈਕ ਆਇਆ, ਅਤੇ ਉਹਦੇ 'ਚ ਕਿਸੇ ਨੇ ਕੋਈ ਨੈਗੇਟਿਵ ਕਮੈਂਟ ਕੀਤਾ, ਤਾਂ ਉਹਨੂੰ 10-20 ਲਾਈਕ ਮੱਲੋ ਮੱਲੀ ਜਾਂ ਤਾਂ ਉਹ ਧੱਕ ਦਿੰਦੀ ਹੈ ਜਿਹੜੇ ਸਾਨੂੰ ਨਹੀਂ ਠੀਕ ਪਸੰਦ ਕਰਦੇ ਜਾਂ ਕੁਛ ਕਰਦੇ, ਅਤੇ ਉਹਨੂੰ ਉਹ 20 ਲਾਈਕ ਆ ਜਾਂਦੇ, ਅਤੇ ਉਹਨੂੰ ਲੱਗਦਾ ਵੀ ਮੈਂ ਤਾਂ ਮਹਾਤਮਾ ਬਣ ਗਿਆ ਜੀ, ਮੈਂ ਖਰੇ ਕਿਤਾਬ ਹੀ ਲਿਖਤੀ ਇਹਦੇ 'ਤੇ, ਕਮੈਂਟ 'ਚ ਗਾਲੀਆਂ ਕੱਢੀਆਂ ਹੁੰਦੀਆਂ ਹੁੰਦੀਆਂ ਉਹਨਾਂ ਨੂੰ ਅਤੇ ਉਹ ਤਾਂ ਕਰਕੇ ਇੱਕ ਨੈਗੇਟਿਵ ਅਟੈਂਸ਼ਨ ਵੀ ਭਾਲਦੇ ਹੁੰਦੇ ਆ, ਪਰ ਉਦੋਂ ਅਗਲਾ ਸਕਿੰਟ ਇੱਕ ਕਲਿੱਕ 'ਚ ਬਲੌਕ ਹੋ ਜਾਂਦਾ, ਉਹ ਫਿਰ ਲੱਭਦਾ ਹੀ ਰਹਿੰਦਾ ਵੀ ਕਿੱਧਰ ਗਏ ਸਾਡਾ ਪੇਜ, ਵਿੱਚ ਹੀ ਕਮੈਂਟ ਨਾਲ ਉਹ 25 ਦੂਜੇ ਵੀ ਬਲੌਕ ਕਰਵਾਉਂਦਾ ਜਿਹਨਾਂ ਨੇ ਲਾਈਕ ਕੀਤਾ ਹੁੰਦਾ, ਤੇ ਤੁਹਾਨੂੰ ਲੱਗਦਾ ਕ੍ਰਿਟਿਕਸ ਲੋਕ ਬਣ ਤਾਂ ਗਏ ਹੈ ਪਰ ਗਲਤ, ਉਹਨਾਂ ਨੂੰ ਮਤਲਬ ਨਹੀਂ, ਮਾਇਨੇ ਨਹੀਂ ਪਤਾ ਅਸਲ ਦੇ ਵਿੱਚ ਕ੍ਰਿਟਿਕਸ ਕੀ ਹੁੰਦੇ ਆ। ਸਿਆਣੇ ਇੰਟੈਲੈਕਚੁਅਲ ਕ੍ਰਿਟਿਕਸ ਵੀ ਹੈਗੇ ਨੇ ਜਿਹੜੇ ਪਿਆਰ ਨਾਲ ਗੱਲ ਕਰਦੇ ਆ, ਹਨਾ, ਜਿਨ੍ਹਾਂ ਨੂੰ ਗੱਲ ਕਰਨ ਦਾ ਇੱਕ ਤਹਿਜੀਬ ਹੈ। ਇਹ ਕਈ ਬੰਦੇ ਉਹ ਨੇ ਜਿਨ੍ਹਾਂ ਨੇ ਫੇਕ ਜਿਹੀ ਆਈਡੀਆਂ ਬਣਾਈ ਹੋਈਆਂ ਨੇ, ਪਤਾ ਨਹੀਂ ਕਿੱਦਾਂ ਦੀ ਜੈਲਸ ਹੁੰਦੀ ਆ, ਕੁਛ ਵੀ ਬੋਲਦੇ ਨੇ, ਜ਼ੀਰੋ ਪੋਸਟ ਹੀ ਹੁੰਦੀ ਆ ਮੋਸਟਲੀ, ਜ਼ੀਰੋ ਪੋਸਟ
साध बना के डाकू, वो कहना तू भादो तो ना भजी, ओही गल है वी आपा पंजाबी बनी है, पंजाबी बनी है ना बाकी मैं साल लूं एवं तुम जिदा किया कि जो मैं पूछा कि ये फिल्म 20 साल बाद 10 साल बाद जो तुम देखोगे तुम खुशी होगी कि आप ये काम किया है, तो ये क्या कि हमारे बच्चे भी देखेंगे है ना, बट फिलहाल तुम्हारे पेरेंट्स ने ये फिल्म देखी है, उन्होंने की रिव्यू बहुत प्राउड ने, बहुत प्राउड ने मेरे मतलब बहुत ज्यादा सारी मतलब मेरी पूरी फैमिली इवन जी मेरे आपके पर्सनल क्रिटिक्स ने ना मेरे दोस्त उन्होंने फिल्म बहुत वधिया लगी, फर्स्ट डे फर्स्ट शो देख के आयो कहते वन ऑफ द बेस्ट तेरा अज तक का एक्ट आ ते फिल्म इंडस्ट्री के जो मेरे यार दोस्त ने अपनी फिल्म इंडस्ट्री भी मेरी फैमिली है राइट, उन्होंने भी जिन्ने लोगों ने वेख्या सब ने कहा उन्होंने जो जो चीज़ा चंगिया माड़िया लगियां उन्होंने सब दिता ने, मेजोरिटी के 95% उन्होंने फिल्म में प्लस ही कहा, जे हर बंद को हक है 5% वो मतलब अपना अपनी जी प्रक्रिया रखने का अपना पॉइंट ऑफ व्यू देने का हर बंद को हक है, तो क्योंकि फिल्म इंडस्ट्री जिन्होंने दी मम्मी डैडी तो हर चीज़ वधिया लगनी है तो वो तो चाहे तुम कुछ करो ते, बट फिर भी मतलब बहुत उन्होंने तो आने वाले समय के भी कालपुरख मेहर करे गांव जो सा जवाक होंगे सू चाची ताया जिन्होंने असी सा मतलब भतीजे भाण जी वो कल साढ़े प्राउड फील करेंगे। मैं उस उन्होंने तक देखो घर दे ऑलवेज कहें कि वधिया उन्होंने कदे अपना पुत माड़ा नहीं लगता, गल तो होंगे जो क्रिटिसाइज करते हैं जिम्मे मैं पाली भुपिंदर भाई की गल करना वो ऑलवेज उन्होंने मेरिया फिल्मा निंदिया हुई ने मेरे मुँह से कि नहीं यार गल नहीं बनी है ना या नहीं हुई, तो उन्होंने स्पैशल फोन करके कहा यार बहुत वधिया फिल्म है यार बहुत कमाल का सिनेमा तुम सिर दिता सल्यूट है। सो जो योजे लोगों दियाँ इंटलैक्चुअल लोग कहते हैं तारीफ करते हैं तो फिर इट मीनस वधिया, हुण तुसीं देख लो सोशल मीडिया के उत्ते आपां फेसबुक की गल करिए स्क्रोल करो वो बारे लोगों ने कितना वधिया लिखिया कितने वड्डे वड्डे उन्होंने आर्टिकल लेख ही छापते पूरे है ना, तो पूरी चर्चा छिड़ी हुई है अज तक छिड़ी हुई है अज तक लोग लिख रहे हैं। सो कई कोई सिनेमा यहाँ होंगे जो लोगों को मजबूर कर देता लिखने लिए हर फेज आना है और फेज मेन लगता निकल भी जाते हैं बहुत वधिया फिल्म है ਤੁਹਾਨੂੰ ਪਤਾ ਹੈ ਤੁਸੀਂ ਕੰਮ ਕੀਤਾ ਅਸੀਂ ਜਿਨ੍ਹਾਂ ਨੇ ਵੇਖੀ ਸਾਨੂੰ ਪਤਾ ਕਿ ਕਿਵੇਂ ਦਾ ਕੰਮ ਕੀਤਾ ਹੈ ਨਾ, ਜਿਨ੍ਹਾਂ ਨੇ ਤੁਹਾਡੀ ਮਿਹਨਤ ਵੇਖੀ ਉਹਨਾਂ ਨੂੰ ਪਤਾ ਹੈ ਕਿ ਇਹ ਕੀ ਹੈ, ਜਿਨ੍ਹਾਂ ਨੇ ਨਹੀਂ ਵੇਖੀ ਔਰ ਜਿਨ੍ਹਾਂ ਨੇ ਫਿਲਮ ਤੱਕ ਨਹੀਂ ਵੇਖੀ ਉਹ ਬੋਲ ਰਹੇ ਉਹ ਅਲੱਗ ਚੀਜ਼ ਹੈ ਨਾ, ਉਹ ਡਿਫਰੈਂਟ ਸਾਈਡ ਹੈ ਠੀਕ ਹੈ। ਸੋ ਜਿੱਦਾਂ ਮੋੜ ਦੇ ਵਿੱਚ ਬਹੁਤ ਸਾਰੇ ਚੀਜ਼ਾਂ ਅਸੀਂ ਦੇਖਦੇ ਹਾਂ ਹੈ ਨਾ, ਪੁਰਾਣੇ ਸੈੱਟ ਵੇਖਦੇ ਹਾਂ, ਪਿਆਰ ਦੇਖਦੇ ਹਾਂ, ਰਿਸ਼ਤਿਆਂ ਦੀ ਅਹਿਮੀਅਤ ਵੇਖਦੇ ਹਾਂ ਹੈ ਨਾ, ਇੱਕ ਖਾਸ ਤੁਹਾਡੇ ਕਿਉਂਕਿ ਤੁਹਾਡਾ ਦੋਨਾਂ ਦਾ ਜਿਹੜਾ ਭਰਾਵਾਂ ਦਾ ਇੱਕ ਰੋਲ ਹੈਗਾ ਹੈ ਨਾ, ਉਹਦੇ ਬਾਰੇ ਰੀਅਲ ਲਾਈਫ ਦੇ ਵਿੱਚ ਪੁੱਛਣਾ ਚਾਹਾਂਗੀ, ਤੁਹਾਡੇ ਬ੍ਰਦਰ ਹੈਗੇ ਆ ਦੋਨਾਂ ਦੀ, ਤੁਹਾਡਾ ਆਪਣੇ ਬ੍ਰਦਰ ਦੇ ਨਾਲ ਕਿਵੇਂ ਦਾ ਰਿਲੇਸ਼ਨ ਹੈ, ਕਿ ਉਹ ਤੁਹਾਡੇ ਤੋਂ ਵੱਡੇ ਨੇ ਔਰ ਵੱਡੇ ਨੇ ਨਾਲ ਹੀ ਦੂਜੇ ਕਮਰੇ 'ਚ ਬੈਠਾ ਨਾਲ ਹੀ ਆਇਆ ਉਹ ਕਿਤੇ ਹੋਰ ਲੈ ਕੇ ਚੱਲਿਆ ਸੀ ਮੈਨੂੰ ਮਗਰ ਮੈਨੂੰ ਆਹ ਮੇੜ ਲੈਂਦੇ ਪਹਿਲਾਂ ਫਿਰ ਚੱਲਦੇ ਹਾਂ ਕਿ ਜਿੱਦਾਂ ਦੇ ਦੇਵ ਨੇ ਤੁਹਾਡੇ ਬ੍ਰਦਰ ਦਾ ਰੋਲ ਪਲੇ ਕੀਤਾ ਹੈ ਨਾ, ਕਿ ਇੱਕ ਥੋੜਾ ਜਿਹਾ ਅੜਬ ਜਿਹਾ ਬੰਦਾ ਹੈ ਘਰ ਅਸੀਂ ਉਲਟਾ ਥੋੜੇ ਜਿਹੇ ਜਿਵੇਂ ਮੈਂ ਬਾਈ ਹਾਂ ਤੇ ਜਿਵੇਂ ਬਾਈ ਥੋੜੇ ਅਤਰੇ ਸੁਭਾਅ ਦਾ ਸੀ ਫਿਲਮ ਦੇ ਵਿੱਚ ਤੇ ਸਾਡੇ ਦੋਨਾਂ 'ਚੋਂ ਮੈਂ ਹਾਂ ਤੇ ਮੇਰਾ ਵੱਡਾ ਭਰਾ ਉਹ ਜਾਣੇ ਵਾਲਾ ਸਾਹਿਬ ਹੈ ਉਹ ਐਂ ਨਹੀਂ ਪਤਾ ਉਹ ਇੰਟਰਵਲ ਤੋਂ ਬਾਅਦ 'ਚ ਵੀ ਜਾਣਾ ਬਣੇ ਹੀ ਨਾ ਉਹ ਆਰਾਮ ਨਾਲ ਹੀ ਚੱਲੇ ਕੋਈ ਟੈਨਸ਼ਨ ਨਹੀਂ ਹੌਲੀ ਹੌਲੀ ਕਰਕੇ ਹੌਲੀ ਹੌਲੀ ਕਰਕੇ ਬਦਲਾ ਲੈਣਾਗੇ 2-5 ਸਾਲਾਂ ਦਾ ਉਹ ਸਾਲ ਦਾ ਤੇ ਜਦੋਂ ਸ਼ੂਟ ਕਰ ਰਹੇ ਸੀ ਤੁਸੀਂ ਦੋਨੋਂ ਜਣੇ ਤੇ ਤੁਹਾਨੂੰ ਉਹ ਚੀਜ਼ ਫੀਲ ਹੋ ਰਹੀ ਸੀ ਜਾਂ ਫਿਰ ਤੁਹਾਨੂੰ ਉਦੋਂ ਵੀ ਇਹ ਲੱਗ ਰਿਹਾ ਸੀ ਭਾਈ ਅਸੀਂ ਨਾ ਇੱਕ ਫੋਟੋ ਖਿੱਚੀ ਸੀ ਮੈਂ ਤੇ ਦੇਵ ਭਾਈ ਨੇ ਨਾ ਅਸੀਂ ਪਹਿਲੇ ਦੂਜੇ ਦਿਨ ਹੀ ਜਿੱਦਣ ਮਿਲੇ ਹਾਂ ਤੇ ਮੇਰੇ ਮਤਲਬ ਲਈ ਵੈਸੇ ਆ ਗਿਆ ਮੈਂ ਕਿ ਫਿਰ ਯਾਰ ਫੋਟੋ ਮੇਰਾ ਮਨ ਕਰਦਾ ਸੀ ਵੀ ਆਪਾਂ ਨਾ ਫੋਟੋ ਕਰੀਏ ਮੈਂ ਵੀਰ ਨੂੰ ਕਿਹਾ ਮੈਂ ਕਿ ਆ ਜਾ ਵੀਰ ਆਪਾਂ ਫੋਟੋ ਕਰਦੇ ਹਾਂ ਤੇ ਫੋਟੋ ਕਰੀ ਤੇ ਉਹ ਅਸੀਂ ਆਲਮੋਸਟ ਕਿਉਂਕਿ ਓਬਵੀਅਸਲੀ ਲੁੱਕ ਨਹੀਂ ਸੀ ਰਿਵੀਲ ਕਰ ਸਕਦੇ 6 ਮਹੀਨੇ ਹੋ ਗਏ ਉਹ ਫੋਟੋ ਖਿੱਚੀ ਨੂੰ ਮੈਂ ਅਸੀਂ ਜਿੱਥੇ ਵੀ ਜਾਣਾ ਮੈਂ ਕਿਸੇ ਨੂੰ ਸਭ ਤੋਂ ਪਹਿਲੀ ਫੋਟੋ ਮੈਂ ਉਹ ਦਿਖਾਉਣੀ ਅੱਛਾ ਜਦੋਂ ਕੋਈ ਵੀ ਮਤਲਬ ਤੁਸੀਂ ਮਲਟੀ ਸਟਾਰ ਫਿਲਮ ਹੋਊਗੀ ਜਾਂ ਦੋ ਐਕਟਰਸ ਨੂੰ ਜਾਂ ਦੋ ਸਿੰਗਰਸ ਤੁਸੀਂ ਇਕੱਠੇ ਦੇਖਦੇ ਹੋ ਨਾ ਮੱਲੋ ਮੱਲੀ ਚੰਗੇ ਬੰਦੇ ਦੇ ਮਨ ਤੇ ਸਮਾਈਲ ਮੂੰਹ ਤੇ ਸਮਾਈਲ ਆਉਂਦੀ ਆਉਂਦੀ ਹੈ ਵੀ ਯਾਰ ਵਧੀਆ ਲੱਗਦੇ ਨੇ ਮੈਨੂੰ ਆਪ ਨੂੰ ਬੈਠੇ ਦੋਵੇਂ ਭਰਾ ਵਧੀਆ ਲੱਗਦੇ ਸੀ ਅਸੀਂ ਤੇ ਉਹ ਮੱਲੋ ਮੱਲੀ ਉਹ ਉਹ ਫੋਟੋ 'ਚ ਵੀ ਫੀਲ ਸੀ ਉਹ 'ਚ ਲੱਗਦੇ ਵੀ ਸਕੇ ਭਰਾ ਹੀ ਆ ਜੰਮੀ ਅਸੀਂ ਦੋਵੇਂ ਜਣੇ ਫਿਲਮ 'ਚ ਵੀ ਦੇਖਿਆ ਹੋਊਗਾ ਚਲੋ ਫਿਲਮ 'ਚ ਸਾਡੇ ਸੀਨ ਬਹੁਤ ਘੱਟ ਨੇ ਚਲੋ ਇਹ ਗੱਲ ਵੀ ਜਾਉਣਾ ਮੁੜ ਇੱਕ ਫਿਲਮ 'ਚ ਬਣਨ ਵਾਲਾ ਕੰਮ ਵੀ ਨਹੀਂ ਸੀ ਜੋ ਜਤਿੰਦਰ ਬਾਈ ਨੇ ਲਿਖਿਆ ਸੀਗਾ ਇਹ ਪਾਰਟੀ ਆਪਾਂ ਦੋ ਕਰ ਲੈਣੀ ਦੋ ਪਾਰਟ ਹੋਣੇ ਇੱਕ ਤਾਂ ਚੱਲ ਜਾਂਦੀ ਘੱਟੋ ਘੱਟ ਥੋੜੀ ਤਾਂ ਚੱਲਦੀ ਜਿੰਨੀ ਪਸੰਦ ਕੀਤਾ ਮੈਂ ਕਿਹਾ ਸੈਕਿੰਡ ਆਮੇ ਨਾਲ ਫਲੌਪ ਹੋ ਜਾਣਾ ਤੁਹਾਡੇ ਨਾਲ ਜਾਂਦਾ ਨਹੀਂ ਇਦਾਂ ਨਹੀਂ ਹੁੰਦਾ ਨਹੀਂ ਨਹੀਂ ਉਹ ਵਾਲੀ ਬਣਾਉਣੀ ਆ ਮੈਂ ਪਰਸਨਲੀ ਕਹਿ ਰਿਹਾ ਮੈਨੂੰ ਐਮੀ ਬਾਈ ਦੀਆਂ ਮੈਂ ਸਾਰੀਆਂ ਫਿਲਮਾਂ ਦੇਖੀਆਂ ਨੇ ਮੈਨੂੰ ਬਹੁਤ ਕਮਾਲ ਕੰਮ ਲੱਗਿਆ ਔਰ ਮੈਂ ਕਿਸੇ ਨੂੰ ਕਿਹਾ ਵੀ ਸੀਗਾ ਹੁਣ ਇਹਨਾਂ ਦੇ ਮੂੰਹ ਤੇ ਕਹਿ ਰਿਹਾ ਮੈਂ ਕਿਹਾ ਜਿੰਨਾ ਬਾਈ ਕਰਕੇ ਮੈਂ ਇਹਨਾਂ ਨਹੀਂ ਸੋਚਿਆ ਸੀਗਾ ਇਹਨਾਂ ਨੇ ਬਹੁਤ ਉਹ ਤੋਂ ਉੱਤੇ ਦਾ ਕੰਮ ਕੀਤਾ ਔਰ ਬਹੁਤ ਡਿਫਰੈਂਟ ਕਿਰਦਾਰ ਕੀਤਾ ਔਰ ਕੱਲ੍ਹ ਪਰਸੋਂ ਪਾਲੀ ਭਾਅ ਜੀ ਨੇ ਵੀ ਬੋਲਿਆ ਤਾਂ ਮੈਂ ਉਹਨਾਂ ਦੀ ਉਹ ਸੁਣ ਰਿਹਾ ਸੀਗਾ ਜੋ ਉਹਨਾਂ ਨੇ ਰਿਵਿਊ ਕੀਤਾ ਤੁਸੀਂ ਸ਼ਾਇਦ ਦੇਖਿਆ ਪਤਾ ਨਹੀਂ ਦੇਖਿਆ ਤਾਂ ਉਹਨਾਂ ਨੇ ਬਿਲਕੁਲ ਸਹੀ ਜਿਹੜੇ ਬੰਦੇ ਨੂੰ ਪਤਾ ਹੁੰਦਾ ਨਾ ਨੌਲੇਜ ਹੁੰਦੀ ਹੈ ਥੀਏਟਰ ਦੀ ਉਹਨਾਂ ਨੇ ਇੰਨਾ ਕੰਮ ਕੀਤਾ ਐਕਟਿੰਗ ਉਹਨਾਂ ਨੇ ਪੂਰਾ ਵਧੀਆ ਤਰੀਕੇ ਨਾਲ ਉਹ ਚੀਜ਼ ਦੀ ਪੜਚੋਲ ਕਰਕੇ ਪ੍ਰੋਪਰ ਲਿਖਿਆ
ਸਹੀ ਹੈ। ਮੈਨੂੰ ਲੱਗਦਾ ਕਿ ਜੋਨੇ ਦਾ ਜਿਹੜਾ ਕਿਰਦਾਰ ਉਹ ਐਮੀ ਬਾਈ ਦਾ ਹੀ ਸੀਗਾ, ਉਹ ਜਿਹੜਾ ਉਹ ਪਹਿਲਾਂ ਸਾਊ ਵਾਲਾ ਕਿਰਦਾਰ ਹੈ, ਉਹ ਕਿਰਦਾਰ ਸ਼ਾਇਦ ਮੈਨੂੰ ਲੋਕਾਂ ਨੇ ਉਹ ਚ ਨਹੀਂ ਸੀਗਾ। ਮੇਰਾ ਬ੍ਰਦਰ ਨਾਲ ਮੇਰਾ ਬਹੁਤ ਵਧੀਆ ਰਿਲੇਸ਼ਨ ਹੈ। ਮੇਰੇ ਬ੍ਰਦਰ ਅੰਮ੍ਰਿਤਧਾਰੀ ਨੇ ਤੇ ਮੈਂ ਓਪੋਜ਼ਿਟ ਹਾਂ, ਜਿਵੇਂ ਬਾਈ ਨੇ ਕਿਹਾ ਮੈਨੂੰ ਕਿਸ਼ਨਾ ਹੀ ਲਾ ਲਓ ਤੁਸੀਂ, ਮੈਂ ਉਵੇਂ ਹਾਂ। ਤੇ ਉਹ ਬਿਲਕੁਲ ਸ਼ਾਂਤ ਸੁਭਾਅ ਨੇ, ਜਿਵੇਂ ਜਿਉਣਾ ਪਹਿਲੇ ਪਾਠ ਚ ਹੈ ਹਨਾ, ਤਾਂ ਉਹ ਪਾਠੀ ਨੇ, ਉਹ ਉਹਨਾਂ ਨੇ ਆਪਣਾ ਗੁਰਬਾਣੀ ਨਾਲ ਜੁੜੇ ਹੋਏ ਨੇ ਬਹੁਤ ਜ਼ਿਆਦਾ, ਮੇਰੀ ਬਹੁਤ ਹੈਲਪ ਕੀਤੀ ਉਸ ਟਾਈਮ ਦੇ ਵਿੱਚ ਵੀ, ਉਸ ਨਾਲ ਹੀ ਖੜੇ ਰਹੇ। ਸੋ ਅੱਜ ਵੀ ਹੌਸਲਾ ਅਫਜਾਈ ਹੈ, ਬਹੁਤ ਵਧੀਆ ਰਿਲੇਸ਼ਨ ਹੈ। ਹੁਣ ਮੈਂ ਤਾਂ ਬਾਹਰ ਅੰਦਰ ਤੁਰਿਆ ਰਹਿੰਦਾ, ਘਰ ਬਾਹਰ ਦਾ ਜੋ ਕੰਮ ਕਰ ਰਿਹਾ ਸਾਰਾ ਉਹਨਾਂ ਦੇ ਸਿਰ ਤੇ, ਮੈਨੂੰ ਕੋਈ ਚਿੰਤਾ ਨਹੀਂ ਹੈ ਉਹਨਾਂ ਦੇ ਸਿਰ ਤੇ। ਜਦੋਂ ਬਚਪਨ ਦੇ ਵਿੱਚ ਅਸੀਂ ਛੋਟੇ ਹੁੰਦੇ ਹਾਂ ਨਾ, ਉਸ ਵੇਲੇ ਇੱਕ ਵੱਖਰਾ ਰਿਲੇਸ਼ਨ ਹੁੰਦਾ ਆਪਣੇ ਭੈਣ ਭਰਾਵਾਂ ਦੇ ਨਾਲ। ਜਿੱਦਾਂ ਉਮਰ ਵੱਧਦੀ ਰਹਿੰਦੀ ਹੈ, ਅਸੀਂ ਆਪਣੇ ਰੁਝੇਵੇਂ ਮਤਲਬ ਹੋ ਜਾਂਦੇ, ਬਿਜ਼ੀ ਹੋ ਜਾਂਦੇ ਕਾਫੀ, ਹੈ ਨਾ। ਕੀ ਰਿਲੇਸ਼ਨ ਉਸੇ ਤਰੀਕੇ ਦੇ ਨਾਲ ਹੈ? ਇੱਕ ਬੌਂਡ ਤਾਂ ਚਲੋ ਹੁੰਦਾ ਹੀ ਹੈ, ਪਰ ਕੀ ਟਾਈਮ ਵੀ ਉਹਨਾਂ ਦੇ ਪਾਉਂਦੇ ਹੋ ਇੱਕ ਦੂਸਰੇ ਨੂੰ? ਟਾਈਮ ਘੱਟ ਜਾਂਦਾ ਜੀ, ਸ਼ੂਟਿੰਗਾਂ 'ਚ ਜ਼ਿਆਦਾ ਬਾਹਰ ਰਹੀਦਾ ਹੈ ਨਾ, ਤਾਂ ਤੁਹਾਡਾ ਸਰਕਲ ਬਣ ਜਾਂਦਾ। ਹੁਣ ਬ੍ਰਦਰ ਦਾ ਸਰਕਲ ਜਿਹੜਾ ਹੈਗਾ ਉਹ ਟੋਟਲੀ ਡਿਫਰੈਂਟ ਹੈ। ਉਹਨਾਂ ਨੂੰ ਇਹੋ ਜਿਹੇ ਬੰਦੇ, ਗਿਆਨੀ ਬੰਦੇ ਚੰਗੇ ਲੱਗਦੇ ਆ, ਉਹ ਗੁਰੂ ਦੀਆਂ ਗੱਲਾਂ ਕਰਨ ਵਾਲੇ, ਉੱਦਾਂ ਦਾ ਚੱਲਦਾ ਉਹਨਾਂ ਦਾ। ਸੋ ਉਹਨਾਂ ਦਾ ਮੈਨੂੰ ਲੱਗਦਾ ਜਿੰਨਾ ਵੀ ਸਰਕਲ ਆ ਸਾਰਾ ਅੰਮ੍ਰਿਤਧਾਰੀ ਬੰਦਿਆਂ ਦਾ ਹੀ ਸਰਕਲ ਹੈ। ਉਹਨਾਂ ਨੇ ਬੈਠ ਕੇ ਉਹੀ ਗੱਲਾਂ ਕਰਨੀਆਂ। ਹੁਣ ਮੇਰਾ ਸਰਕਲ, ਮੇਰੀ ਫੀਲਡ ਵਾਲਾ ਸਰਕਲ, ਸਾਡਾ ਅਲੱਗ ਤਰੀਕੇ ਦਾ, ਉਹ ਇੱਕ ਜਿਹੜਾ ਡਿਫਰੈਂਸ ਉਹ ਹੈਗਾ, ਬਟ ਪਿਆਰ ਤਾਂ ਦਿਲਾਂ 'ਚੋਂ ਕਦੇ ਜਾਂਦਾ ਨਹੀਂ ਨਾ। ਉਹ ਤਾਂ ਆਲਵੇਜ਼ ਰਹਿੰਦਾ ਜਿੱਥੇ ਵੀ ਰਹਿਣ ਭਰਾ, ਬਾਕੀ ਮੇਰਾ ਭਰਾ ਪਿਛਲੇ 13-14 ਸਾਲਾਂ ਤੋਂ ਜਿਮ ਜਾ ਰਿਹਾ, ਪਰ ਸਰੀਰ ਨੀ ਬਣਿਆ ਉਹਦਾ। ਹਾਂ, ਉਹ ਜਿਹਾ ਹੀ ਢਿੱਡ ਸ਼ੁਰੂ ਹੋ ਜਾਂਦਾ ਛਾਤੀ ਕੋਲੋਂ। ਉੱਥੇ ਜਾ ਕੇ ਕੋਚ ਬਣ ਜਾਂਦਾ, ਆਪ ਐਕਸਰਸਾਈਜ਼ ਨਹੀਂ ਲਾਉਂਦਾ, ਲੋਕਾਂ ਨੂੰ ਦੱਸਦੇ ਵੀ ਐਂ ਲੱਗਦੀ ਆ। ਮੈਂ ਤੂੰ ਆਪ ਲਾ ਲੈ ਕਰ, ਮੈਂ ਹੁਣ ਇਸੇ ਗੱਲ ਤੇ, ਮੈਂ ਆਪਣੇ ਬ੍ਰਦਰ ਨੂੰ ਜਾ ਕੇ ਬਣਿਆ ਉਹਦਾ ਉੱਤੇ। ਮੇਰੇ ਰੂਮ ਦੇ ਬਾਹਰ ਮੈਂ ਜਿਮ ਬਣਾਇਆ ਹੋਇਆ, ਮੇਰੇ ਬ੍ਰਦਰ ਨੇ ਉੱਥੇ ਆਉਣਾ। ਔਰ ਉਹ ਪਹਿਲਾਂ ਬੋਡੀ ਬਿਲਡਿੰਗ ਕਰਦੇ ਰਹੇ ਨੇ ਕਾਫੀ ਟਾਈਮ ਬਹੁਤ। ਹਾਂ, ਉਹਨਾਂ ਨੇ ਕਾਫੀ ਡੋਲੇ, ਹੁਣ ਵੀ ਉਹਨਾਂ ਦੀ ਚੈਸਟ ਉਸ ਇੱਥੇ ਆ, ਪਰ ਢਿੱਡ ਹੁਣ ਚੈਸਟ ਵੀ ਬਾਹਰ ਚਲਾ ਗਿਆ ਉਹਨਾਂ ਨੂੰ, ਬੈਠ ਕੇ ਖਾਈ ਜਾਂਦੇ ਆ। ਤੂੰ ਲਾਉਂਦਾ ਕਿਉਂ ਨਹੀਂ? ਨਿੱਕਾ ਦਾ ਕੋਠੀ ਡਿੱਗ ਪਿਆ, ਹਾਂ ਮੇਰੀ ਬਾਹਰ ਟੁੱਟੀ, ਮੈਂ ਲੈਣ ਕੀ ਜਾਣਾ, ਮੇਰੇ ਘੱਟ ਖਾ ਲਿਆ ਕਰ, ਉਂਝ ਘੱਟ ਖਾ ਲਿਆ ਕਰ। ਮੰਨਦੇ ਨੀ, ਗੱਲ ਨੀ ਗੱਲ ਤੇ, ਉੱਥੇ ਸੈਂਡਵਿਚ ਸੂੰਡ ਵਿੱਚ ਖਾ ਕੇ ਟ੍ਰੈਡਮਿਲ ਤੇ 2 ਘੰਟੇ 1.5-2 ਘੰਟਾ ਤੁਰ ਕੇ ਮੋਬਾਈਲ ਤੇ ਗੱਲਾਂ ਕਰਕੇ, ਉਹ ਟ੍ਰੈਡਮਿਲ ਤੇ ਤੁਰਤਾ ਲੈਂਦੇ ਨੇ ਬਾਈ ਉਰੀ। ਮੇਰਾ ਬ੍ਰਦਰ ਦਾ ਜਾ ਕੇ ਉਹ ਲੈਟਸ ਜੇ ਲਾ ਕੇ ਨਾ ਪੂਰਾ ਜੀ, ਉਹਨਾਂ ਨੇ ਐਜੇ ਦੇਖ ਕੇ ਨਾਲ ਹੀ ਪਰੌਂਠੇ ਥੱਲੇ, ਚਲੋ ਜੀ ਇੱਥੋਂ ਟ੍ਰੈਡਮਿਲ ਤੇ, ਟ੍ਰੈਡਮਿਲ ਤੇ ਹੀ ਫੋਨ ਕਰ ਦਿੰਦਾ, ਕੰਮ ਆ ਦਾਲ ਮਖਣੀ 2 ਕੜਾਹੀ ਚੌਲ ਆ ਗਿਆ ਕਹਿੰਦੇ ਜੀ। ਉੱਥੋਂ ਡਾਇਰੈਕਟ ਹੀ ਜਾਂਦਾ ਸਿੱਧਾ ਉੱਥੋਂ ਪਰਲੇ ਪਾਸੇ, ਉਹਨਾਂ ਰੇਸ਼ਮ ਬਾਈ ਅਨਮੋਲ ਨਹੀਂ ਹੁੰਦੇ ਆ ਉਹ ਭਾਈ, ਜਿਆਦਾ ਘੱਟਾ ਵੀਰ ਉਹਨਾਂ ਦਾ, ਉਹ ਸਾਰੇ ਇਕੱਠੇ ਜੀ ਹੁੰਦੇ ਆ। ਉਦੋਂ ਮੁੜ ਕੇ ਉਹਦਾ ਖਾ ਪੀ, ਖਾ ਵੱਧ ਲੈਂਦੇ ਜਿੰਮ ਲਾਉਂਦੇ ਘੱਟ ਆ ਉੱਥੇ। ਤੁਹਾਡਾ ਦੋਨਾਂ ਦਾ ਕਿੰਨਾ ਕੰਟਰੋਲ ਹੈ ਆਪਣੀ ਡਾਈਟ ਤੇ? ਅਸੀਂ ਗੱਲ ਕਰ ਰਹੇ ਹਾਂ, ਮੈਂ ਡਾਈਟ ਤੇ, ਮੇਰਾ ਬਹੁਤ ਕੰਟਰੋਲ ਹੈ, ਮੈਂ ਕਾਫੀ ਕਰ ਲੈਂਦਾ ਕੰਟਰੋਲ, ਕਿਉਂਕਿ ਮੈਂ ਹੁਣ ਐਕਸਰਸਾਈਜ਼ ਨਹੀਂ ਕਰਦਾ ਤੇ ਸਾਡਾ ਕੰਟਰੋਲ ਦੂਜੇ ਪਾਸੇ ਨਿਕਲ ਜਾਂਦਾ, ਕਈ ਵਾਰ ਸ਼ਾਮ ਸ਼ੂਮ ਵਾਲੀ ਮਹਿਫਲ 'ਚ ਨਿਕਲ ਜਾਂਦਾ, ਸਵੇਰ ਉੱਠ ਕੇ ਸ਼ਰਮ ਜਿਹੀ ਆਉਂਦੀ ਹੈ ਨਾ, ਮੇਰੀ ਯਾਰ ਸ਼ਾਟ ਬਰਾ ਨਹੀਂ ਖਾਣਾ। ਉਹ ਮੈਨੂੰ ਐਂ ਹੁੰਦਾ, ਮੈਨੂੰ ਜਦੋਂ ਲੋੜ ਹੈ ਮੈਂ ਉਦੋਂ ਪਤਲਾ ਹੋ ਜਾਂਦਾ, ਮੈਨੂੰ ਮਾਲਕ ਦੀ ਮਿਹਰ ਨਾਲ ਮੇਰਾ ਸਰੀਰ ਕਹਿਣੇ ਚਾਹੀਦਾ 10-15 ਦਿਨਾਂ 'ਚ ਹੋ ਜਾਂਦਾ, ਸੈੱਟ ਹੋ ਜਾਂਦਾ, ਕਰ ਲਈ ਦਾ ਕਾਬੂ ਜਦੋਂ ਲੋੜ ਹੋਵੇ ਜੀ। ਮੈਨੂੰ ਗੱਲ ਨੀ ਬਣੀ, ਨਸ਼ਾ ਕਰਨ ਲੱਗ ਪਿਆ ਮੈਨੂੰ, ਮੈਂ 26 ਕਿਲੋ ਘਟਾਇਆ ਹਰਜੀਤਾ ਚ, ਬਾਲੀਵੁੱਡ ਦੇ ਵਿੱਚ ਵੀ ਮਾੜੀ ਮੋਟੀ ਮਿਹਨਤ ਕਰਕੇ, ਨਾਲੇ ਉਹਨੀ ਤੁਹਾਡੀ ਫਿਲਮ ਚੱਲੇ ਨਾ ਚੱਲੇ, ਜਿੰਮ ਤੁਹਾਨੂੰ ਬੰਦਾ ਬਣਾਉਂਦੀ ਹੈ। ਜਦੋਂ ਤੁਸੀਂ, ਤੁਹਾਨੂੰ ਭੁੱਖ ਲੱਗੀ ਹੋਈ ਹੈ, ਰਾਈਟ, ਪੂਰੀ ਭੁੱਖ ਲੱਗੀ ਹੋਈ ਹੈ, ਤੇ ਇੱਕ ਪਾਸੇ ਇਧਰਲੇ ਪਾਸੇ ਤੁਹਾਡੇ ਕੋਲੇ, ਤੁਹਾਨੂੰ ਪਤਾ ਵੀ ਤੁਹਾਨੂੰ ਭੁੱਖ ਲੱਗੀ ਹੈ, ਤੁਹਾਨੂੰ ਅੱਗੇ 2-4-5 ਦਿਨ ਲਈ ਰੋਟੀ ਨਹੀਂ ਮਿਲਣੀ, ਤੇ ਇੱਕ ਪਾਸੇ ਤੁਹਾਨੂੰ ਪਿਆ ਵੀ ਇਧਰਲੇ ਪਾਸੇ 200 ਕਰੋੜ ਰੁਪਇਆ ਪਿਆ, ਤੇ ਬੰਦਾ ਭੱਜ ਕੇ ਜਾ ਕੇ ਰੋਟੀ ਵੱਲ ਨੂੰ ਜਾਂਦਾ, 200 ਕਰੋੜ ਛੱਡ ਦਿੰਦਾ, ਤਾਂ 5 ਦਿਨ ਮੈਂ ਮਰ ਥੋੜਾ ਜਾਣਾ। ਸੋ ਜਿਹੜਾ ਤੁਹਾਨੂੰ ਜਨੂੰਨ ਹੁੰਦਾ ਜਿੰਮ ਹੁੰਦਾ, ਤੁਹਾਨੂੰ ਰੋਟੀ ਛੁਡਾ ਦਿੰਦਾ ਤੁਹਾਡੀ, ਉਹ ਵੀ ਛੱਡ ਦੇ ਭੁੱਖਾ ਰਹਿ ਜੇ, ਕੋਈ ਚੱਕਰ ਵਾਲੀ ਗੱਲ ਨਹੀਂ, ਤੇ ਤੂੰ ਆਹ ਨੀ ਆਹ ਖਾਣਾ, ਆਹ ਨੀ ਆਹ ਖਾਣਾ। ਸੋ ਵੈਨਟੀ ਦੇ ਵਿੱਚ ਮੈਂ ਆਪਦੇ ਨਾਲ ਦਿਆਂ ਦੇ ਵੀ ਤਸ਼ੱਦਦ ਕੀਤਾ ਉਦੋਂ, ਉਸ ਟਾਈਮ ਦੇ ਵਿੱਚ ਮੇਰੇ ਯਾਰਾਂ ਦੋਸਤਾਂ ਦੇ, ਮੈਂ ਕਿਹਾ ਵੀ ਯਾਰ ਦੇਖੋ, ਤੇ ਮੈਨੂੰ ਮੇਰੇ ਕੋਚ ਨੇ ਵੀ ਕਿਹਾ ਸੀ, ਉਹ ਕਹਿੰਦਾ ਵੀ ਤੂੰ ਆਪਣੀ ਵੈਨਿਟੀ 'ਚ ਤੇਰੇ ਫੂਡ ਆਊਗਾ, ਤੇਰਾ ਮਨ ਕਰੂਗਾ ਹੀ ਕਰੂਗਾ, ਵੈਨਿਟੀ 'ਚੋਂ ਬੰਦੇ ਕਰਦੇ ਹੁੰਦੇ ਆ ਨਾ, ਸਾਰਿਆਂ ਨੂੰ ਉਹ ਖਾਣ ਲਾ ਲਾਉਂਦੇ ਨਾਲ। ਸੋ ਅੱਧ ਅੱਧ ਜਦ ਬੜਾ ਬਿੰਗਾ ਸਿੱਧਾ ਮੂੰਹ ਬਣਾ ਕੇ ਬਹਿ ਜਾਂਦੇ ਹਾਂ, ਨਾਲ ਹੀ ਸੈਲਡ ਸੂਲਡ ਜਿਹਾ ਖਾ ਲੈਂਦੇ ਸੀ, ਅੱਧੇ ਉੱਠ ਜਾਂਦੇ ਸੀ ਸਵੇਰੇ,
ਆਪਦਾ ਜਾ ਕੇ ਤੰਦੂਰ ਦੀ ਲੱਗ ਜਾਂਦਾ ਕੋਲ ਖੜ ਕੇ ਮੱਖਣ ਕੁਆਂ ਲੈ ਕੇ ਸੋ ਉੱਥੇ ਖਾ ਕੇ ਪੰਜ ਸੱਤ ਵਾਰ ਉੱਠੇ ਆ ਕੇ ਕੋਲ ਬੈਠੇ ਰਹਿੰਦੇ ਕੂਕ ਪੀ ਜਾਂਦੇ ਬੈਠੇ ਮੈਂ ਪੀ ਚਲੋ ਸਾਲੇ ਕੋਈ ਚੱਕਰ ਨੀ ਮੈਨੂੰ ਤਾਂ ਕੋਈ ਨੀ ਤੁਹਾਡੀ ਤੇਜ਼ਾਬ ਬਣੂਗਾ ਆਪਣੇ ਇਹ ਵੀ ਚੱਕਰ 4000 ਕੈਲਰੀ ਖਾ ਕੇ ਨਾ ਖਾ ਕੇ 12-13 ਪਰੌਂਠੇ ਘਿਓ ਲੱਸੀ ਲੁੱਸੀ ਪੀ ਕੇ ਤੇ ਕਹਿੰਦੇ ਆਫਰ ਕੇ ਯਾਰ ਆਫਰ ਕੇ ਕੂਕ ਲਿਆਓ ਕੂਕ 400 ਕੈਲਰੀ ਹੋਰ ਤੋਂ ਵੀ ਢਕਾ ਦਿਆ ਮਾਰ ਕੇ ਹੁਣ ਸੈੱਟ ਆ ਕਹਿੰਦੇ ਉਹਨੂੰ ਐਂ ਲੱਗਦਾ ਕਿ ਮੈਂ ਹਜਮ ਕਰ ਲਿਆ ਡਾਈਜੈਸਟ ਹੋ ਗਿਆ ਕੈਲਰੀ ਹੋਰ ਸੁੱਟ ਲਈ ਉੱਤੋਂ ਦੀ ਹਾਂ ਕਰਦੇ ਆਪਾਂ ਵੀ ਇਹੀਆਂ ਤੁਹਾਨੂੰ ਗੱਲਾਂ ਕਰ ਰਹੇ ਹਾਂ ਵੈਸੇ ਆਪਾਂ ਇੰਟਰਵਿਊ 'ਚ ਕਰਦੇ ਤਾਂ ਆਪਾਂ ਵੀ ਆਈ ਆ ਪਰ ਉਹਦੇ ਨਾਲ ਥੋੜਾ ਆਰਾਮ ਜਿਹਾ ਆ ਜਾਂਦਾ ਆਰਾਮ ਜਿਹਾ ਆ ਜਾਂਦਾ ਥੋੜੇ ਟਾਈਮ ਲਈ ਥੋੜੇ ਟਾਈਮ ਲਈ ਹਨਾ ਜਦੋਂ ਇੱਕ ਫਿਲਮ ਤੋਂ ਤੁਸੀਂ ਆਬਵੀਅਸਲੀ ਜਦੋਂ ਇੱਕ ਫਿਲਮ ਹੁੰਦੀ ਹੈ ਉਸ ਤੋਂ ਬਾਅਦ ਕਿੰਨੇ ਟਾਈਮ ਦੀ ਰੈਸਟ ਲੈਂਦੇ ਹੋ ਕਿ ਹਾਂ ਭਾਈ ਇੰਨਾ ਤਾਂ ਮੈਨੂੰ ਘੱਟੋ ਘੱਟ ਟਾਈਮ ਚਾਹੀਦਾ ਅਗਲੀ ਫਿਲਮ ਕਰਨ ਦੇ ਲਈ ਹੁਣ ਮੈਨੂੰ ਮੇਰੇ ਕੋਲ ਬਹੁਤ ਰੈਸਟ ਆ ਬਾਬੇ ਦੀ ਕਿਰਪਾ ਨਾਲ ਹੁਣ ਮੈਂ 2 ਮਹੀਨੇ ਮੇਰੀ ਆਪਦੀ ਕਾਲ ਆ ਹਾਲਾਂਕਿ ਕਿਉਂਕਿ ਨੰਬਰ ਆਫ ਪਿਛਲੀਆਂ ਫਿਲਮਾਂ ਜਿਹੜੀਆਂ ਮੇਰੀਆਂ ਫਲੋਪ ਹੋਈਆਂ ਨੇ ਉਹ ਮੇਰੀਆਂ ਨੰਬਰ ਆਫ ਫਿਲਮਸ ਜ਼ਿਆਦਾ ਸੀ ਉਹ ਰੀਜ਼ਨ ਸੀ ਜਿਵੇਂ ਮੈਂ ਮੈਨੂੰ ਸਭ ਤੋਂ ਵੱਡਾ ਭਰਮ ਮੇਰਾ ਜਾਣਾ ਮੁੜਦਾ ਤਾਂ ਹੈਗਾ ਹੀ ਹੈਗਾ ਪਿੱਚ ਤੋਂ ਚਲੋ ਦੂਜਾ ਹੋਰ ਆਇਆ ਨੀਗਾ ਵੀ ਮੇਰੇ ਨੰਬਰ ਆਫ ਫਿਲਮ ਜ਼ਿਆਦਾ ਸੀ ਤਾਂ ਕਿਉਂਕਿ ਤਾਂ ਸਰਟਨ ਟਾਈਮ ਬਾਅਦ ਆਈ ਹੈ ਉਹਨਾਂ ਫਿਲਮਾਂ ਦੇ ਵਿੱਚੋਂ 2 ਫਿਲਮਾਂ ਦਾ ਭਰਮ ਹੈ ਇੱਕ ਇਹਦਾ ਨਾਂ ਚੱਲਣ ਦਾ ਇੱਕ ਹੈਗਾ ਬਜਟ ਦਾ ਸਿੱਟਾ ਉਹ ਫਿਲਮ ਨਹੀਂ ਚੱਲੀ ਉਹ ਫਿਲਮ ਮੇਰੀਆਂ ਨੰਬਰ ਆਫ ਫਿਲਮ ਜ਼ਿਆਦਾ ਹੋਣ ਦਾ ਸ਼ਿਕਾਰ ਹੋ ਗਈ ਉਹੀ ਪ੍ਰੋਬਲਮ ਹੈ ਉਹ ਮੇਰੀਆਂ ਨੰਬਰ ਆਫ ਫਿਲਮ ਵੀ ਮੇਰੀ ਗਲਤੀ ਤੇ ਹੁਣ ਮੈਂ ਤੁਹਾਨੂੰ ਦੱਸਦਾ ਮੇਰੀ ਵੀ ਗਲਤੀ ਕਿਉਂ ਨਹੀਂ ਹੈਗੀ ਮੈਂ ਆਪਦੇ ਭਾਈਚਾਰੇ ਲਈ ਖੜਾ ਮੈਂ ਅੰਬਰ ਭਾਈ ਨਾਲ ਡੈਬਿਊ ਕੀਤਾ ਅੰਗਰੇਜ਼ ਫਿਲਮ ਦੇ ਵਿੱਚ ਮੈਂ ਉਹਨਾਂ ਨਾਲ ਲੌਂਗ ਲੱਚ 2 ਕੀਤੀ ਮੈਨੂੰ ਕਰਨੀ ਪੈਣੀ ਸੀ ਮੇਰਾ ਭਰਾ ਆ ਅਤੇ ਪ੍ਰੋਡਿਊਸਰ ਵੀ ਮੇਰਾ ਬ੍ਰਦਰ ਆ ਅਤੇ ਅੰਬਰ ਭਾਈ ਵੀ ਮੇਰਾ ਭਰਾ ਆ ਕਿਉਂਕਿ ਮੈਂ ਉਹਨਾਂ ਨਾਲ ਡੈਬਿਊ ਕੀਤਾ ਮੈਂ ਜਵਾਬ ਦੇ ਨਹੀਂ ਸਕਦਾ ਉਸ ਤੋਂ ਬਾਅਦ ਓਏ ਮੱਖਣ ਆਈ ਆਪਣਾ ਸਿਮਰ ਭਾਈ ਨਾਲ ਮੈਂ ਡੈਬਿਊ ਕੀਤਾ ਅਤੇ ਮੈਂ ਮੂੰਹ ਮੋੜ ਨਹੀਂ ਸਕਦਾ ਮੇਰੇ ਵੱਡੇ ਭਰਾ ਨੇ ਨਾ ਚਾਹੁੰਦੇ ਹੋਏ ਮੈਨੂੰ ਕਰਨੀ ਪੈਣੀ ਨਾਲੇ ਥੋੜ੍ਹੇ ਪੈਸੇ ਲੈ ਕੇ ਕੀਤੀ ਜਿੰਨੇ ਮਿਲੇ ਨਾ ਉਹਨਾਂ ਤੋਂ ਬਹੁਤ ਘੱਟ ਲੈ ਗਏ ਵੀ ਭਾਅ ਜੀ ਤੁਹਾਨੂੰ ਲੋੜ ਹੈ ਵੀ ਮੈਂ ਤੁਹਾਡੇ ਨਾਲ ਖੜਾ ਤੁਸੀਂ ਮੈਨੂੰ ਚਾਂਸ ਦਿੱਤਾ ਸੀ ਰਾਈਟ ਅਤੇ ਫਿਰ ਉਸ ਤੋਂ ਬਾਅਦ 'ਚ ਇੱਕ ਜਿਹੜੀ ਓਏ ਮੱਖਣਾ OTT 'ਤੇ ਰਿਲੀਜ਼ ਹੋਈ ਚਲੋ ਪ੍ਰਮੋਸ਼ਨ ਤਾਂ ਉਹਦੇ ਵੀ ਕੀਤੇ ਇੰਟਰਵਿਊ ਤਾਂ ਉਹਦੇ ਵੀ ਕੀਤੇ ਉਹ ਅੱਜ ਤੋਂ 3-3.5 ਸਾਲ ਪਹਿਲਾਂ ਬਣੀ ਪਈ ਸੀ ਉਹ ਕਿਸੇ ਰੀਜ਼ਨ ਕਰਕੇ ਮਤਲਬ ਅੱਡ ਬੰਦ ਟਾਈਪ ਹੋ ਗਈ ਸੀ ਉਹ ਰਿਲੀਜ਼ ਨਾ ਹੁੰਦੀ ਜੇ ਮੈਂ ਹਿੰਮਤ ਹੁੰਮਤ ਨਾ ਮਾਰਦਾ ਮੈਂ ਉਹਦੀਆਂ ਡੀਲਾਂ ਡੁਲਾਂ ਕਰਾ ਕੇ ਉਹਨਾਂ ਦੇ ਪੈਸੇ ਪੂਰੇ ਕਰਾ ਕੇ ਮੈਂ OTT 'ਤੇ ਰਿਲੀਜ਼ ਕਰਵਾਤੀ ਮੈਂ ਕਿਹਾ ਯਾਰ ਜਿਹੜੇ ਪ੍ਰੋਡਿਊਸਰਾਂ 'ਚ ਯਾਰ ਪੈਸੇ ਲੱਗਿਆ ਵਿਚਾਰਿਆਂ ਦੇ ਘਰੇ ਵਾਪਸ ਆਇਆ ਸੋ ਮੈਂ ਜਿਵੇਂ ਕਹਿ ਲਓ ਵੀ ਭਾਈਚਾਰੇ ਕਰਕੇ ਕੈਰੀਅਰ ਰਿਸਕ 'ਤੇ ਲਿਆ ਪਰ ਮੈਨੂੰ ਪਤਾ ਕੈਰੀਅਰ ਇੱਕ ਫਿਲਮ ਹੋਰ ਸੁਭਾਤ ਕੀਤੀ ਆ ਉੱਥੇ ਜਾਣਾ ਜਿਹੜੇ ਤੁਹਾਡੇ ਸੱਜਣਾ ਮਿੱਤਰਾਂ 'ਚ 4 ਪੈਸੇ ਲੱਗੇ ਹੋਏ ਉਹਨਾਂ ਦੇ ਉਹ ਮੁੜੇ ਹੋਣ ਭਾਈ ਸੋ ਮੇਰਾ ਉਹ ਰੀਜ਼ਨ ਸੀ ਮੇਰੀਆਂ ਨੰਬਰ ਆਫ ਫਿਲਮਸ ਜ਼ਿਆਦਾ ਕਰਨ ਦਾ ਇਹ ਕਾਰਨ ਸੀ ਕਿਉਂਕਿ ਮੈਂ ਆਪਦੇ ਭਾਈਚਾਰੇ ਵਾਸਤੇ ਜਿਹੜੇ ਯਾਰ ਦੋਸਤ ਨੇ ਮੇਰੇ ਜਿਨ੍ਹਾਂ ਕਰਕੇ ਮੈਂ ਇਸ ਦੁਨੀਆ 'ਤੇ ਇੱਥੇ ਤੱਕ ਪਹੁੰਚਿਆ ਵੀ ਮੈਂ ਜੇ ਉਹਨਾਂ ਦੇ ਕੱਲ੍ਹ ਨੂੰ ਮਾੜਾ ਚੰਗਾ ਟਾਈਮ ਆ ਮੈਂ ਆਪਦੇ ਵੱਲੋਂ ਐਫਰਟ ਕਰਾਂ ਫਿਲਮ ਚੱਲੇ ਨਾ ਚੱਲੇ ਉਹ ਕਾਰ ਪੁੱਕਰ ਜਾਂਦਾ ਮੈਂ ਆਪਦਾ ਕੰਮ ਉਹਨਾਂ ਲਈ 100% ਕਰ ਦਿਆਂ ਉਹ ਮੇਰੀ ਮੈਂ ਆਪਦੀ ਜੋਬ ਨਿਭਾਈ ਸੀ ਅਤੇ ਹੁਣ ਮੇਰਾ ਨਿਬੜ ਗਿਆ ਉਹ ਕੰਮ ਮੈਂ ਜਿਨ੍ਹਾਂ ਨਾਲ ਕਰਨਾ ਸੀ ਸਾਰਿਆਂ ਨਾਲ ਕਰ ਲਿਆ ਹਾਂ ਉਹਨਾਂ ਨੂੰ ਦੁਬਾਰਾ ਫਿਰ ਲੋਡ ਪਊ ਮੈਂ ਫੇਰ ਆਊਂ ਕੋਈ ਚੱਕਰ ਨਹੀਂ ਤੁਹਾਨੂੰ ਇੱਦਾਂ ਲੱਗਦਾ ਹੈ ਕਿ ਅਗਰ ਲਗਾਤਾਰ ਹਰ ਮਹੀਨੇ ਇੱਕ ਫਿਲਮ ਆ ਰਹੀ ਹੈ ਉਹ ਨੁਕਸਾਨ ਹੈ 100% ਨੁਕਸਾਨ ਹੈ ਇੱਕ ਐਕਸਕਲੂਸਿਵਿਟੀ ਹੈ ਅਗਰ ਗਾਣਾ ਵੀ ਹੋਣਾ ਰੋਜ਼ ਤੁਸੀਂ ਕਿਤੇ ਜਾ ਕੇ ਆਮ ਬੰਦਿਆਂ ਨਾਲ ਤੁਸੀਂ ਬਹਿ ਜਾਓ ਹੁਣ ਆਪਾਂ ਅੱਜ ਮੇਲਾ ਦਾ ਮੇਰਾ ਪਤਾ ਜਦੋਂ ਇੰਟਰਵਿਊ ਸ਼ੁਰੂ ਕਰਨ ਲੱਗਿਆ ਸੀ ਮੈਂ ਕਿਹਾ ਯਾਰ ਇਹਨੇ ਸੀਰੀਅਸ ਨਹੀਂ ਲੈਣਾ ਇੰਟਰਵਿਊ ਵਾਲਿਆਂ ਨੇ ਮੈਨੂੰ ਮੈਂ ਕਿਹਾ ਪਿਛਲੇ 15 ਦਿਨਾਂ ਦੇ ਵਿੱਚ ਚੌਥੀ ਵਾਰ ਮਿਲਣ ਡਿਆ ਇਹਨਾਂ ਨੂੰ ਐਂ ਲਾ ਦੇਣਾ ਮੈਨੂੰ ਕਿਸੇ ਦਾ ਮੈਂ ਚਾਚੇ ਤਾਏ ਦਾ ਮੁੰਡਾ ਹੀ ਆ ਰੋਜ਼ ਮੱਥੇ ਲੱਗ ਗਿਆ ਇਹਨਾਂ ਦੇ ਮੈਂ ਕਿਹਾ ਚੱਲ ਯਾਰ ਹੁਣ ਆ ਵੀ ਇਹਨਾਂ ਦੇ ਮੈਂ ਪੈਸੇ ਪੂਰੇ ਕਰਾਉਣੇ ਆ ਇੰਟਰਵਿਊ ਮੈਂ ਕਿਹਾ ਕਰ ਲਾਂ ਜਾਂ ਨਹੀਂ ਤਾਂ ਫਿਰ ਜਲੀਲ ਕਰ ਰਹੇ ਇਹਨਾਂ ਨੇ ਕੱਲ੍ਹ ਨੂੰ ਤੁਹਾਡੇ ਤੋਂ ਇੰਟਰਵਿਊ ਨਹੀਂ ਕੀਤੇ ਮੈਂ ਚੱਲ ਕਰ ਲੈਂਦੇ ਲਾਸਟ ਵਾਰੀ ਹੁਣ ਕੋਈ ਚੱਕਰ ਵਾਲੀ ਗੱਲ ਨਹੀਂ ਐਮੀ ਸੀ ਇਹ ਤੋਂ ਬਾਅਦ ਇੱਕੋ ਫਿਲਮ ਆਉਣੀ ਆ ਉਹ ਕਰਕੇ ਸਾਲ ਗਏ ਫਿਰ ਨਹੀਂ ਮੈਂ ਕਿਹਾ ਮੈਂ ਮੱਥੇ ਲਾਦਾ ਸੋ ਪਰ ਤੁਹਾਡੀ ਡਿਊਟੀ ਆ ਤੁਹਾਨੂੰ ਨਿਭਾਉਣੀ ਪੈਂਦੀ ਹੈ ਸੋ ਆਪਾਂ ਇੰਟਰਵਿਊ ਕਿੰਨੀ ਵਾਰੀ ਕਰ ਲਏ ਤਾਂ ਸ਼ਰਮ ਆਉਣ ਲੱਗ ਜਾਂਦੀ ਹੈ ਫਿਲਮਾਂ ਤਾਂ ਫਿਰ ਵਾਰ ਨਾਲੇ ਇੰਨਾ ਪੈਸਾ ਵੀ ਨਹੀਂ ਨਾ ਲੋਕਾਂ ਕੋਲ ਨਾਲੇ ਤੁਸੀਂ ਜਦੋਂ ਜ਼ਿਆਦਾ ਟਾਈਮ ਤੁਸੀਂ ਸਕਰੀਨ ਤੇ ਵੀ ਰਹੋਗੇ ਜ਼ਿਆਦਾ ਟਾਈਮ ਤੁਸੀਂ ਬੋਲੀ ਵੀ ਜਾਓਗੇ ਤੁਹਾਡੇ ਤੋਂ ਕੋਈ ਨਾ ਕੋਈ ਗਲਤੀ ਹੋ ਜਾਣੀ ਹੈ ਤੇ ਉਹਦੇ ਨਾਲ ਇਹ ਵੀ ਘੱਟ ਹੀ ਮੱਥੇ ਲੱਗੋ ਤੇ ਘੱਟ ਹੀ ਕਰੋ ਫਿਲਮਾਂ ਦੇਵ ਤੁਹਾਡਾ ਕੀ ਪ੍ਰੋਸੈਸ ਰਹਿੰਦਾ ਜਦੋਂ ਇੱਕ ਫਿਲਮ ਕਰ ਲਿਓ ਮੈਂ ਬਿਜ਼ੀ ਰਿਹਾ ਜੀ ਹੁਣ ਲਾਸਟ 3-4 ਮਹੀਨਿਆਂ ਤੋਂ ਹੁਣ ਰੈਸਟ ਚਾਹੀਦੀ ਹੈ ਸਰੀਰ ਨੂੰ ਸਰੀਰ ਵੀ ਮੰਗਦਾ ਕਿਉਂਕਿ ਜਿਮ ਨਹੀਂ ਜਾ ਸਕਦੇ ਹੋਰ ਚੀਜ਼ਾਂ ਨਹੀਂ ਹੁੰਦੀਆਂ ਭਰੋਸਾ ਕਰ ਲੈ ਗਿਆ ਤੇਰੇ ਸਹਾਰੇ ਇਹਨੂੰ ਚੱਜ ਨਾਲ ਕਰ ਲਈ ਮੈਂ ਸ਼ੂਟਿੰਗ ਮੈਂ ਮੋਡ ਦੀ ਸ਼ੂਟਿੰਗ ਚੰਗੀਆਂ ਹੋਈਆਂ ਮੇਰੀਆਂ 5-7 ਫਲੋਪ ਹੋਈਆਂ ਹੁਣ ਮੈਨੂੰ ਕੋਈ ਵਿਗਾੜ ਤਾਂ ਨਹੀਂ ਪਊਗਾ ਐਂ ਤਾਂ ਨਹੀਂ ਕਹਿਣਗਾ ਕਿ ਵੀ ਸਾਨੂੰ ਕਰ ਸਾਡੇ ਨਾਲ ਫਿਲਮ ਕਰ ਲਾ ਹੁਣ ਇਹ ਹੈ ਕਿ ਗੈਪ ਤਾਂ ਤੁਹਾਨੂੰ ਆਪਣੇ ਕਾਰਡ ਤੇ ਮਿਲਣਾ ਚਾਹੀਦਾ ਆਪਣੇ ਟਾਈਮ ਮੇ ਹੁਣ ਮਿਲਣਾ ਚਾਹੀਦਾ ਹਾਂ ਪਰਿਵਾਰ ਨੂੰ ਟਾਈਮ ਦਿਓ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈ ਤੇ ਹੁਣ ਵਕੇਸ਼ਨ ਕੋਈ ਵਕੇਸ਼ਨ ਪਲਾਨ ਕੀਤੀ ਹੈ ਕਿ ਜਾਵਾਂਗੇ ਕਿਤੇ ਹੁਣ ਨਹੀਂ ਅਲੀ ਮੈਂ ਆਪ ਰੀਹੈਬ ਚ ਮਤਲਬ ਰੀਹੈਬ ਉਦਾਂ ਨਹੀਂ ਵੀ ਮੈਂ ਕੋਈ ਟੀਕੇ ਲਾਉਂਦਾ ਸੀ ਮੈਂ ਉਹ ਨਹੀਂ ਵੀ ਉਹ ਹੈ ਵੀ ਆਹ ਡੀਟੌਕਸ ਟਾਈਪ ਜਿੱਦਾਂ ਹੁੰਦਾ ਤੁਸੀਂ ਮਨ ਮੈਡੀਟੇਸ਼ਨ ਨੰਬਰ ਬਾਅਦ ਚੱਲਿਆ ਨਾ ਇੱਕ ਉਹ ਹਾਲੇ ਮੈਂ ਕਰਦਾ ਨਹੀਂ ਸੋਚ ਰਿਹਾ ਉਹਦੇ ਬਾਰੇ ਉਹ ਮੈਂ ਮਾਈਟ ਵੀ 7-10 ਦਿਨਾਂ ਤੱਕ ਵੈਸੇ ਸ਼ੁਰੂ ਕਰਾਂ ਜਾਂ ਕੁਛ ਇੱਦਾਂ ਦਾ
ਮੈਂ ਮਿਹਨਤ ਨਹੀਂ ਕਰੂੰ, ਐਪਸ ਕੱਢ ਕੇ ਆਊਂ ਅਗਲੀ ਫੋਟੋ ਸਿੱਧਾ ਡਾਇਰੈਕਟ, ਕਿਉਂ ਨਾ ਮੰਨਣਗੇ, ਆਪੇ ਮੰਨਣਗੇ ਤੇ ਫਿਰ ਜਿਹੜਾ ਕੋਈ ਮੇਰੇ ਤੋਂ ਢਿੱਲਾ ਹੋਊਗਾ ਮੈਂ ਉਹਨੂੰ ਵਾਪਸ ਕਹੂੰਗਾ ਪਹਿਲਾਂ ਆਪਦੇ ਏਡੇ ਡੋਲੇ ਬਣਾ ਫਿਰ ਮੈਂ ਗੱਲ ਚਾਹੀਦੀ ਹੈ ਯਾਰ। ਅਕਾਲ ਪੁਰਖ ਨੇ ਡਿਊਟੀ ਲਾਈ ਸਾਡੀ ਤੇ ਆਪਾਂ ਕਹੀ ਜਾਈਏ ਨਹੀਂ ਕਰਨਾ ਅਸੀਂ ਨਹੀਂ ਕਰਨਾ, ਮਰ ਕੇ ਮਰ ਕੇ ਕਿਉਂ ਮਰ ਗਏ? ਅਕਾਲ ਪੁਰਖ ਨੇ ਚੁਣਿਆ ਸਾਨੂੰ, ਅਕਾਲ ਪੁਰਖ ਨੇ ਪਿਆਰ ਕਰਨ ਵਾਲੇ ਸਾਨੂੰ ਦੁਨੀਆਂ ਤੇ ਇੰਨੇ ਆ, ਅੰਤ ਹੀ ਨਹੀਂ, ਅਸੀਂ ਉਹਨਾਂ ਤੋਂ ਦੇਣਾ ਸਾਰੀ ਜ਼ਿੰਦਗੀ ਨਹੀਂ ਦੇ ਸਕਦੇ, ਉਹਨਾਂ ਨੇ ਸਾਨੂੰ ਚੁੱਕਣਾ ਹੀ ਚੁੱਕਣਾ, ਚੁੱਕਣਾ ਹੀ ਚੁੱਕਣਾ, ਤੇ ਇਹ ਮਾਲਕ ਦੀ ਮਿਹਨਤ ਦੱਬੀ ਤੁਰੀ ਜਾਣਾ ਕੰਮ ਨਾਲ। ਤੁਹਾਡੀ ਡਿਊਟੀ ਬਹੁਤ ਸੋਹਣੀ ਲਾਈ ਹੋਈ ਹੈ ਕਿਉਂਕਿ ਤੁਸੀਂ ਹਰ ਤਰ੍ਹਾਂ ਵੀ ਮਿਲਦਾ, ਦੁਆਵਾਂ ਵੀ ਮਿਲਦੀਆਂ, ਪਿਆਰ ਵੀ ਮਿਲਦਾ ਜਿੱਥੇ ਜਾਓ। ਕੱਲ ਪਰਸੋਂ ਤਾਂ ਚਲੋ ਆ ਜਿਵੇਂ ਸੋਸ਼ਲ ਮੀਡੀਆ ਤੇ ਚੱਲਦਾ ਸੀ ਨਾ ਜਲਾਲ ਤੇ ਗਾਲਾਂ ਕੱਢੀਆਂ ਤੇ ਲੋਕ ਸਾਰਾ ਕੁਝ, ਉਹ ਹਟ ਸੀ, ਪਰ ਜਦੋਂ ਤੁਸੀਂ ਪਰਸਨਲੀ ਕਿਸੇ ਨੂੰ ਮਿਲਦੇ ਹੋ, ਜਦੋਂ ਤੁਸੀਂ, ਮੈਂ ਥੀਏਟਰ ਅਸੀਂ ਪਰਸੋਂ ਇੱਕ ਫਿਲਮ ਵੇਖਣ ਗਏ ਇੰਗਲਿਸ਼ ਟਰਾਂਸਫਾਰਮਰ ਇੱਥੇ ਮੋਹਾਲੀ, ਜੇ ਤੁਸੀਂ ਥੀਏਟਰ ਗਏ ਸਾਨੂੰ ਲੋਕ ਆ ਕੇ ਮਿਲੇ ਵੀਕਡੇ ਸੀ ਤੇ ਜਿਵੇਂ ਨਾ ਵੀਕਡੇ ਨਹੀਂ ਵੀਕਐਂਡ ਸੀਗਾ ਤੇ ਆਦੀ ਪੁਰਸ਼ ਦੀ ਆਡੀਅੰਸ ਸੀਗੀ ਉੱਥੇ, ਮਾਈਟ ਵੀ ਫੁੱਟਫਾਲ ਬਹੁਤ ਸੀ, ਥੀਏਟਰ ਭਰਿਆ ਹੋਇਆ ਸੀ, ਪਰ ਲੋਕ ਜਿਵੇਂ ਭੱਜ ਕੇ ਪਏ, ਸੱਜ ਸੱਜਣ ਮਿੱਤਰਾਂ ਨੇ ਵੀਡੀਓ ਬਣਾਈਆਂ, ਲੋਕਾਂ ਨੇ ਫੋਟੋਆਂ ਖਿਚਾਈਆਂ, ਸਾਰਾ ਕੁਝ ਕਰਾਈਆਂ, ਫਿਰ ਮਨ 'ਚ ਨਾ ਐਂ ਹੌਸਲਾ ਆਉਂਦਾ ਯਾਰ ਤੁਹਾਨੂੰ ਪਿਆਰ ਬਹੁਤ ਕਰਦੇ ਲੋਕ, ਵੀ ਤੁਸੀਂ ਨੈਗੇਟਿਵ ਕਮੈਂਟਸ ਕਰਕੇ ਜਾਂ ਜਿਹੜੇ ਤੁਹਾਨੂੰ ਮਾੜਾ ਚੰਗਾ ਗਲਤ ਬੋਲਦੇ ਆ ਉਹਨਾਂ ਕਰਕੇ ਤੁਸੀਂ ਜਿਹੜੇ ਆਪਣੇ ਜਿਹੜੇ ਤੁਹਾਨੂੰ ਪਿਆਰ ਕਰਦੇ ਆ ਉਹਨਾਂ ਵਾਸਤੇ ਕੰਮ ਕਰਨਾ ਨਾ, ਤੁਹਾਨੂੰ ਪਿਆਰ ਕਰਨ ਵਾਲੀ ਜਨਤਾ ਹੋਰ ਆ, ਉਹ ਤੁਹਾਨੂੰ ਕਦੇ ਵੀ ਮਾੜਾ ਚੰਗਾ ਨਹੀਂ ਬੋਲੂਗੀ, ਉਹ ਤੁਹਾਡਾ ਹੈਲਦੀ ਕ੍ਰਿਟੀਸਾਈਜ਼ ਕਰਨਗੇ, ਉਹ ਤੁਹਾਨੂੰ ਸਪੈਸ਼ਲੀ ਫੋਨ ਕਰਕੇ ਮੈਸੇਜ ਕਰਕੇ ਇਹ ਕਹਿਣਗੇ ਵੀ ਐਮੀ ਪੁੱਤ ਆਹ ਨਾ ਕਰੀ ਆਹ ਕਰਨੀ, ਉਹ ਆਪ ਕਹਿਣਗੇ, ਉਹ ਬਹੁਤ ਸੋਹਣੀਆਂ ਲੱਗਦੀਆਂ ਚੀਜ਼ਾਂ ਉਦਾਂ। ਹੁਣ ਜਿਹਨੇ ਕੱਢਣੀ ਵੀ ਮਾਂ ਭੈਣ ਦੀ ਗਾਲ, ਉਹਨੇ ਬਿਲਕੁਲ ਵੀ ਨਹੀਂ ਵੇਖਣੀ ਸਾਡੀ, ਉਹਨੇ ਕੀ ਕਰਨਾ ਵਿਚਾਰੇ ਨੇ? ਮੈਟਰ ਵੀ ਇਹੀ ਚੀਜ਼ ਕਰਦੀ ਹੈ ਕਿ ਤੁਸੀਂ ਪੋਜ਼ਿਟਿਵ ਸਾਈਡ ਦੇਖੋ ਹਰ ਚੀਜ਼, ਬਿਲਕੁਲ ਜੀ ਬਿਲਕੁਲ ਇਦਾਂ ਹੀ ਚਾਹੀਦਾ। ਹੋਰ ਜਿਵੇਂ ਅਸੀਂ ਮਿਹਨਤ ਦੇਖੀ ਹੈ, ਮੈਨੂੰ ਲੱਗਦਾ ਬਹੁਤ ਸਾਰੇ ਲੋਕ ਜਦੋਂ Z5 ਤੇ ਰਿਲੀਜ਼ ਹੋ ਜਾਣੀ ਹੈ 28 ਜੁਲਾਈ ਨੂੰ ਦੇਖਣਗੇ ਲੋਕ, ਔਰ ਵਾਕਈ ਮੈਨੂੰ ਲੱਗਦਾ ਬਹੁਤ ਸਾਰੇ ਮੈਸੇਜ ਹੁਣ ਵੀ ਆਏ ਹੋਣੇ ਆ ਤੁਹਾਨੂੰ, ਹੈ ਨਾ? ਮੈਨੂੰ ਲੱਗਦਾ ਇਹ ਹਰ ਦਿਨ ਆ ਰਹੇ ਆ, ਹੈ ਨਾ? ਔਰ ਇਹੀ ਕਹਿ ਰਹੇ ਕਿ ਅਸੀਂ ਕੁਛ ਤੁਸੀਂ ਵੱਖਰਾ ਹੀ ਦਿਖਾਇਆ ਔਰ ਕੁਝ ਨਵਾਂ ਚੀਜ਼ ਜਿਹੜੀ ਹੈ ਅਸੀਂ ਨਵੀਂ ਚੀਜ਼ ਦੇਖੀ ਹੈ, ਮੈਨੂੰ ਲੱਗਦਾ ਕਿ ਇਸ ਚੀਜ਼ ਦੀ ਐਪਰੀਸੀਏਸ਼ਨ ਬਣਦੀ ਹੈ ਕਿਉਂਕਿ ਹੌਸਲਾ ਰੱਖਣਾ ਹੀ ਜਾਂ ਹੌਸਲਾ ਕੱਢਣਾ ਹੀ ਬੜੀ ਵੱਡੀ ਗੱਲ ਹੁੰਦੀ ਹੈ। ਸੋ ਤੁਸੀਂ ਕੱਢਿਆ, ਸੋ ਮੈਨੂੰ ਲੱਗਦਾ ਕਿ ਹੁਣ OTT ਤੇ ਰਿਲੀਜ਼ ਹੋਏਗੀ, ਹੋਰ ਮੈਸੇਜਸ ਆਣਗੇ ਔਰ ਉਹਦੇ ਨਾਲ ਤੁਹਾਡਾ ਹੋਰ ਹੌਸਲਾ ਜਿਹੜਾ ਹੈ ਨਾ ਅੱਗੇ ਤਾਂ ਹੈ ਹੀ ਹੈ, ਤੁਹਾਡੇ ਵਿੱਚ ਹੌਸਲਾ ਬਹੁਤ ਜ਼ਿਆਦਾ ਹੋਰ ਜਿਹੜਾ ਬਣੂਗਾ। ਥੈਂਕ ਯੂ ਸੋ ਮਚ ਸਾਡੇ ਨਾਲ ਗੱਲ ਕਰਨ ਲਈ। ਥੈਂਕ ਯੂ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਜਿਨ੍ਹਾਂ ਨੇ ਨਹੀਂ ਵੇਖੀ ਸਿਨੇਮਾ ਘਰ ਦੇ ਵਿੱਚ ਕਿਸੇ ਰੀਜ਼ਨ ਕਰਕੇ ਜਾਂ ਟਾਈਮ ਨਹੀਂ ਲੱਗਿਆ ਹੋਏਗਾ, ਹੁਣ ਇੱਕ ਕਲਿੱਕ ਦੀ ਦੇਰ ਹੈ, ਜਦੋਂ ਤੁਸੀਂ ਆਪਸ਼ਨ ਚੂਜ਼ ਕਰਨੀ ਹੈ ਤੁਹਾਡੇ ਸਾਹਮਣੇ ਆ ਜਾ ਰਹੀ ਹੈ, ਜ਼ਰੂਰ ਵੇਖਿਓ।